जस टीवी देख रहे हो तुसी, मैं केपी सिंह टू द पॉइंट तुहाडा सब दा स्वागत करता। कोटपुरा गोलीकांड की जांच विच तेजी लियांदी की है। नवी SIT जो दी बनी उस तो बाद पुछगिछ दा सिलसिला लगातार जारी है। हुण साबका मुख्यमंत्री प्रकाश सिंह बादल हरां नूं तलब कर लिया गया, पर प्रकाश सिंह बादल हरां ने 16 जून नूं SIT अगे नहीं पेश होना क्योंकि वह बीमार ने, खराब सेहत का हवाला दिता है श्रोमणी अकाली दल ने। तो ये जानकारी है जी वो SIT तक पहुँचती कर दी गई है। श्रोमणी अकाली दल ने यह दावा किया। प्रकाश सिंह बादल दी पेशी दे नाल पॉलिटिक्स भी जुड़ी हुई है। सवाल सारे करते हैं पर प्रकाश सिंह बादल तो हुण की पूछा जाएगा? प्रकाश सिंह बादल नूं पेशी लई बुलाया गया जां प्रकाश सिंह बादल दे कोले पुछगिछ लई SIT खुद जाएगी? ये सारे सवाल है क्या? इन्हां सवालों के विचाले वड्डा सवाल एक ही है, बादल दी पेशी नाल की होगा? साबका मुख्यमंत्री प्रकाश सिंह बादल नूं SIT वालों सद्या गया ते श्रोमणी अकाली दल के बुलारे डॉक्टर दलजीत सिंह चीमा ने की किया, पहला सुन लिया। प्रकाश सिंह जी बादल साहब सेहत के कारण जिहड़ा 16 तरीक सिट नूं जॉइन नहीं कर सकते क्योंकि डॉक्टर ने पहला 2 दिन उन्होंने एम्स बठिंडा के भी चैकअप कराई थी, मैडिकल एडवाइस के उत्ते MLA फ्लैट के रेस्ट कर लिखती रूप से उन्होंने वालों सिट न देख के चला गया कि 16 संभव नहीं है मैडिकल कारण करके, लेकिन जिस दिन उन्होंने सेहत ठीक होंगी है ही विल डेफिनेटली कोऑपरेट विद द सिट, वो बड़ा क्लीयर है, लेकिन मैडिकल एडवाइस के करके वो नहीं जा पाएंगे। वड्डा सवाल इस डिबेट के असं यह पुछांगे, कोटपुरा गोलीकांड की जांच लिए बनी नवी SIT की रिपोर्ट का राजनीति नाल की कनैक्शन है? इस सवाल पर बहस होगी। पैनल साडा मौजूद है, उन्हें तारीफ करा दें फटाफट, तो उस डिबेट शुरू करते हैं। प्रोफेसर मनजीत सिंह पोलिटिकल एनालिस्ट ने, राणा बलजीत सिंह चहल कांग्रेस स्पोक्सपर्सन है, अर्शदीप सिंह कलेर श्रोमणी अकाली दल के स्पोक्सपर्सन है, तो मनजिंदर सिंह भुल्लर आम आदमी पार्टी स्पोक्सपर्सन है। सारे मैं उन्हों का बहुत स्वागत करते हैं। सब तो पहला सवाल अर्शदीप सिंह कलेर तुहानू करना चाहुंदे, कलेर साहब ये नवी SIT है जी सियासत तो प्रेरित तो नहीं, क्योंकि इस तो पहला तुसीं SIT नूं सियासत तो प्रेरित दसदे रहे हो? कलेर साहब KP जी गल SIT दी नहीं, गल इह है कि कांग्रेस की जिहड़ी सरकार है वह 4.5 साल निकलण तो बाद भी अज भी सिर्फ इको मुद्दे दे उत्ते सियासत करके ही अपना टाइम टपा रही है। हुण जिहड़ा इह समन भी गया, मैं इहदे ते कोई किंतु परंतु नहीं करदा, पर असल दे विच गल हैगी है कि सरदार प्रकाश सिंह बादल बीमार ने, उन्हां नूं डॉक्टर ने 3 हफ्ते का रेस्ट दस्सिया है, और अगे भी जदों SIT ने पहला भी पुछगिछ की है कोऑपरेट किया, हुण भी अगे कोऑपरेट करांगे, पर गल उस मुद्दे दे उत्ते खड़ी है कि इस गल नूं लैके इस इन्वेस्टिगेशन नूं सियासी हथियार के तौर पर क्यों वरत्या जाता है, यह मीडिया ट्रायल क्यों की जाती है? समन सरदार प्रकाश सिंह बादल नूं पहलां पहुंचदा है मीडिया हाउसिस कोले, उस तो पहलां पहुंच जांदा सरदार प्रकाश सिंह बादल नूं बाद दे विच पहुंचदा है। सो किते ना किते इहनूं इलैक्शन दे टाइम दे विच सिर्फ एक मुद्दे दे तौर ते इस इन्वेस्टिगेशन नूं देखिया जा रिहा, और इस इन्वेस्टिगेशन नूं कांग्रेस की सरकार किसी बन्ने नहीं लाउणा चाहुंदी सिवाए उहदा एक सियासी फायदा, जिद्दां पहलां भी इह डिग्गी क्यों सी इन्वेस्टिगेशन, हाईकोर्ट दे इहदे सख्त आर्डर क्यों आए सी, क्योंकि मीडिया ट्रायल कर रहे सी, उही कुछ दुबारा शुरू करता। मैं तो फिर दोबारा कहूंगा कि इनू किसे थान पत्र लाओ, इनू कल्ला मीडिया ट्रायल दे उत्ते सीमित ना रखा जाए। कलेर साहब आज तुसी नवी लाइन लेके आए हो, मैंने चंगा लग्या, इसनू मीडिया ट्रायल तुसी कह रहे हो। सर असी इस मुद्दे की चर्चा करनी बंद कर दिए, अकाली दल ये चाहता है? अकाली दल तो कोई सवाल ना किया जाए, अकाली दल ये चाहता है? नहीं, तुसी इहदे ते सवाल करो, पर गल कांग्रेस की सरकार दे उत्ते सवाल है कि 4.5 साल इन्वेस्टिगेशन अज तक किसी बने नहीं लगी इन्हों तो। नहीं सवाल करो सर, सर कांग्रेस सरकार नूं, कांग्रेस सरकार नूं जम जम के सवाल करो। कलेर साहब मेरा सवाल तो है ये नवी SIT तुहानूं सियासत तों प्रेरित लगदी है या नहीं? जदों कांग्रेस दी सरकार है जी तां सारा सियासी ड्रामा है, तां इहदे ते सियासत तों प्रेरित है या नहीं है? सरकार चलाउण वाले बंदे सियासत तों प्रभावित हो के इह इन्वेस्टिगेशन दा सियासी लाहा लैणा चाहुंदे ने? नहीं, हाईकोर्ट दी जजमेंट तां तुसीं पढ़ी है कलेर साहब, तुसीं खुद वकील हो, हाईकोर्ट ने तो क्या सीगा रिपोर्ट का एक भी किनका लीक नहीं होना चाहिए गा, कुछ भी तुसी इस मीडिया ट्रायल दस के आपदे आप नूं पासे करने की कोशिश में लग गए हो कलेर साहब? थैंक यू KP जी, थैंक यू। जिहड़ी गल मैं कहनी चाहुंदा सी तुसी कही, प्रिसाइजली मेरा यही कहना है, हाईकोर्ट का स्पेसिफिक ऑर्डर है कि जिहड़ी हुण SIT बनूगी वह जो भी इन्वेस्टिगेशन करू वह मीडिया दे विच नहीं होगा, पर तुसी देखिया होना कि कोर्ट कपूरा फायरिंग केस नाल रिलेटेड जिन्नी भी इन्वेस्टिगेशन है
ਉਹ ਸਾਰੀ ਕੈਮਰਿਆਂ ਦੇ ਵਿੱਚ ਵਿਜ਼ੂਅਲਸ ਲੀਕ ਕੀਤੇ ਜਾ ਰਹੇ ਨੇ ਮੀਡੀਆ ਦੇ ਵਿੱਚ। ਮੈਂ ਫੇਰ ਦੁਬਾਰਾ ਕਹਿਣਾ ਕਿ ਸੰਮਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬਾਅਦ ਦੇ ਵਿੱਚ ਭੇਜਿਆ ਗਿਆ, ਪਹਿਲਾਂ ਉਹ ਸੰਮਨ ਦੀ ਕਾਪੀ ਮੀਡੀਆ ਨੂੰ ਭੇਜੀ ਗਈ ਕਿਤੇ ਨਾ ਕਿਤੇ ਹਾਈ ਕੋਰਟ ਨੂੰ। ਕਲੀਅਰ ਸਾਹਿਬ, ਕਲੀਅਰ ਸਾਹਿਬ, ਕਲੀਅਰ ਸਾਹਿਬ, ਤੁਸੀਂ ਬੜੇ ਸਿਆਣੇ ਵਕੀਲ ਹੋ। ਕਲੀਅਰ ਸਾਹਿਬ, ਮੀਡੀਆ ਨੂੰ ਇਹ ਤਾਂ ਨਹੀਂ ਦੱਸਿਆ ਗਿਆ ਪ੍ਰਕਾਸ਼ ਸਿੰਘ ਬਾਦਲ ਤੋਂ ਕਿਹੜੇ ਸਵਾਲਾਂ ਦੀ ਸੂਚੀ ਉੱਥੇ ਲੈ ਕੇ ਬੈਠੀ ਹੈ ਕਿ ਇਹ ਪ੍ਰਕਾਸ਼ ਸਿੰਘ ਬਾਦਲ ਤੋਂ 100 ਸਵਾਲਾਂ ਕਰਨੇ ਆ, 50 ਸਵਾਲਾਂ ਕਰਨੇ ਆ, ਸਰ ਉਹਨੂੰ ਰਿਪੋਰਟ ਲੀਕ ਕਰਨਾ ਕਹਿੰਦੇ ਆ। ਕਲੀਅਰ ਸਾਹਿਬ, ਮੀਡੀਆ ਨੂੰ ਇਹ ਜਾਣਕਾਰੀ ਦੇਣਾ ਕਿ ਉਹਨਾਂ ਨੂੰ ਪੁੱਛਗਿੱਛ ਲਈ ਸੱਦਿਆ ਗਿਆ, ਤੁਸੀਂ ਫਿਰ ਮੀਡੀਆ ਨੂੰ ਕਿਉਂ ਦੱਸਿਆ ਸਰ ਬਾਦਲ ਸਾਹਿਬ ਨਹੀਂ ਪੇਸ਼ ਹੋ ਰਹੇ, ਤੁਸੀਂ ਉੱਥੇ ਰਿਪੋਰਟ ਭੇਜਤੀ ਨਾ, ਚੁੱਪ ਕਰ ਜਾਂਦੇ, ਤੁਸੀਂ ਕਿਉਂ ਦੱਸਿਆ ਮੀਡੀਆ ਨੂੰ? ਏਪੀ ਜੀ, ਜਦੋਂ ਤੁਸੀਂ ਆ ਕੇ ਸਵਾਲ ਕੀਤਾ ਕਿ 16 ਜੂਨ ਦਾ ਸੰਮਨ ਹੈ ਕਿਉਂਕਿ ਸਰਕਾਰ ਨੇ ਮੀਡੀਆ ਹਾਊਸਸ ਨੂੰ ਸੰਮਨ ਭੇਜਿਆ, ਤਾਂ ਅਸੀਂ ਆਪਣਾ ਜਵਾਬ ਤਾਂ ਦੇਣਾ ਹੀ ਹੈ ਤੁਹਾਨੂੰ। ਜਾਂ ਅਸੀਂ ਤੁਹਾਨੂੰ ਪਹਿਲਾਂ ਬੁਲਾ ਕੇ ਕਿਹਾ ਸੀ ਕਿ 16 ਜੂਨ ਵਾਸਤੇ ਸੰਮਨ ਆਇਆ ਹੋਇਆ, ਸੋ ਮੈਂ ਉਹ ਗੱਲਾਂ ਦੇ ਵਿੱਚ ਜਾਣਾ ਨਹੀਂ ਚਾਹੁੰਦਾ। ਮੈਂ ਫੇਰ ਦੁਬਾਰਾ ਕਹਿਣਾ ਕਿ ਕਾਂਗਰਸ ਦੀ ਸਰਕਾਰ ਇਹਦਾ ਸਿਰਫ ਸਿਆਸੀ ਫਾਇਦਾ ਚੱਕਣਾ ਚਾਹੁੰਦੀ ਹੈ, ਇਨਸਾਫ ਦੇਣ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ। ਠੀਕ ਹੈ ਰਾਣਾ ਬਲਜੀਤ ਸਿੰਘ ਚਹਿਲ, ਤੁਸੀਂ ਇਸ ਦਾ ਸਿਆਸੀ ਫਾਇਦਾ ਚੁੱਕਣ ਲਈ ਸਭ ਕੁਝ ਕਰਦੇ ਪਏ ਹੋ, ਮੀਡੀਆ ਨੂੰ ਇਨਫੋਰਮੇਸ਼ਨ ਤੁਸੀਂ ਦਿੰਦੇ ਹੋ ਕਿ ਮੀਡੀਆ ਟ੍ਰਾਇਲ ਹੋਵੇ, ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਗੂੰਜੇ, ਬਾਦਲ ਪਰਿਵਾਰ ਦੀ ਬਦਨਾਮੀ ਹੋਵੇ ਤੇ ਸਿਆਸਤ ਹੈ ਇਸ ਤੋਂ ਲਾਹਾ ਖੜਦੀ ਰਵੇ, ਇਨਸਾਫ ਹੋਵੇ ਨਾ। ਰਾਣਾ ਚਹਿਲ, ਤੁਹਾਡੇ ਤੇ ਇਲਜ਼ਾਮ ਹੈ। ਕੇਪੀ ਸਾਹਿਬ, ਪਹਿਲੀ ਤਾਂ ਗੱਲ ਇਹ ਹੈ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ, ਬੜੀ ਹਾਸੋਹੀਣੀ ਦੀ ਗੱਲ ਕੀਤੀ ਹੈ ਮੀਡੀਆ ਟ੍ਰਾਇਲ। ਪਹਿਲਾਂ ਇੱਕ ਇਹਨਾਂ ਨੂੰ ਮੈਂ ਗੱਲ ਕਲੀਅਰ ਕਰਦਾ, ਜਦੋਂ ਪ੍ਰਕਾਸ਼ ਸਿੰਘ ਬਾਦਲ ਨੂੰ ਸਮਨਿੰਗ ਹੋਈ ਆ ਮੀਡੀਆ ਨੂੰ, ਉਸ ਤੋਂ ਬਾਅਦ ਪਤਾ ਲੱਗਿਆ ਤੇ ਉਸ ਤੋਂ ਬਾਅਦ ਮੀਡੀਆ ਨੇ ਈਵਨ ਦੋ ਕਿ ਦੇ ਆਰ ਕਾਲਿੰਗ ਅਸ, ਸਾਨੂੰ ਪੁੱਛ ਰਹੇ ਸੀ ਕਿ ਇਹ ਖਬਰ ਸਹੀ ਹੈ ਜਾਂ ਗਲਤ ਆ। ਜੇ ਸਰਕਾਰ ਵੱਲੋਂ ਸਿੱਧੇ ਮੀਡੀਆ ਹਾਊਸਿਸ ਨੂੰ ਇਹ ਸਮਨਿੰਗ ਬਾਰੇ ਦੱਸਿਆ ਜਾਂਦਾ ਤਾਂ ਸ਼ਾਇਦ ਪਹਿਲਾਂ ਗੱਲ ਦਾ ਪਤਾ ਹੁੰਦਾ। ਤੇ ਦੂਸਰੀ ਗੱਲ, ਇਹਨਾਂ ਨੇ ਗੱਲ ਕੀਤੀ ਉੱਥੋਂ ਜੀ ਫੁਟੇਜ ਕਢਾ ਕੇ ਲੀਕ ਕਰ ਰਿਹਾ, ਫੁਟੇਜ ਦੇ ਵਿੱਚ ਕਢਾ ਕੇ ਕਿਹੜਾ ਸਰਕਾਰ ਉਹਦੇ ਵਿੱਚ ਕੋਈ ਆਪਦੇ ਵਿੱਚ ਚੀਜ਼ਾਂ ਪਾ ਰਹੀ ਹੈ, ਜੋ ਫੁਟੇਜ ਦੇ ਵਿੱਚ ਹੈ ਉਹੀ ਲੀਕ ਹੋ ਰਿਹਾ, ਸੱਚੀਆਂ ਗੱਲਾਂ ਹੀ ਹੋ ਰਹੀਆਂ। ਪੰਜਾਬ ਦੇ ਲੋਕ ਇਸ ਚੀਜ਼ ਦੇ ਦੋਸ਼ੀਆਂ ਨੂੰ ਕਹਿ ਰਿਹਾ ਸਰਕਾਰ ਨੂੰ ਵੀ ਭਾਈ ਇਹਨਾਂ ਨੂੰ ਕਰੋ ਜਲਦੀ ਤੋਂ ਜਲਦੀ ਅੰਦਰ ਕਰੋ। ਜਿਹੜਾ ਰੂਪ, ਜਿਹੜਾ ਰੰਗ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਸੀਗਾ, ਇਹ ਜੇ ਮਾਇਆਵਤੀ ਨਾਲ ਗੱਲ ਕਰ ਸਕਦੇ ਅੰਦਰ ਬਹਿ ਕੇ ਤਾਂ ਉੱਥੇ ਕੀ ਜਾ ਕੇ ਇਹ ਜਿਹੜੀ ਇੱਥੇ ਸਮਨਿੰਗ ਹੋਈ ਆ ਉਹਦੇ ਵਿੱਚ ਜਾ ਕੇ ਉਹਨਾਂ ਨੂੰ ਕੋਆਪਰੇਟ ਨਹੀਂ ਕਰ ਸਕਦੇ। ਦੂਸਰੀ ਗੱਲ, ਇੱਥੋਂ ਬਾਰ ਬਾਰ ਮੈਂ ਇੱਕੋ ਗੱਲ ਕਹਿਣਾ, ਇਸ ਚੀਜ਼ ਨੂੰ ਸਿਆਸੀਕਰਨ ਨਾ ਕਹਿਣ, ਨਾ ਕਿਉਂਕਿ ਇਹਨਾਂ ਦੇ ਰਾਜ ਦੇ ਵਿੱਚ ਡੇਢ ਸਾਲ ਦੇ ਵਿੱਚ ਜੇ ਕੀ ਇਹਨਾਂ ਨੇ ਪੋਲਿਟਿਕਸ ਕੀਤੀ ਸੀ, ਡੇਢ ਸਾਲ ਰਿਪੋਰਟ ਲੱਪੀ ਰੱਖੀ, ਉਹਦਾ ਕੋਈ ਲੋਕਾਂ ਨੂੰ ਕੋਈ ਇਨਸਾਫ ਨਹੀਂ ਦਿੱਤਾ ਗਿਆ। ਕਾਂਗਰਸ ਪਾਰਟੀ ਨੇ, ਕੈਪਟਨ ਅਮਰਿੰਦਰ ਸਿੰਘ ਨੇ ਇੱਕੋ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਭਾਈ ਅਸੀਂ ਇਹਨਾਂ ਦੋਸ਼ੀਆਂ ਨੂੰ ਫੜ ਕੇ ਅੰਦਰ ਦੇਵਾਂਗੇ, ਤੇ ਉਹੀ ਗੱਲ ਅਸੀਂ ਵੀ ਕੈਪਟਨ ਅਮਰਿੰਦਰ ਸਿੰਘ ਕੋਲੇ ਵਾਰੀ ਵਾਰੀ ਮੰਗ ਕਰਦੇ ਹਾਂ ਕਿ ਜੀ ਲੋਕਾਂ ਦੇ ਵਿੱਚ ਇੱਕ ਪਰਸੈਪਸ਼ਨ ਬਣੀ ਜਾਂਦੀ ਇਸ ਚੀਜ਼ ਦੀ ਕਿ ਤੁਸੀਂ ਤੇ ਬਾਦਲ ਹੋਏ ਹੋ, ਤਾਂਹੀਓ ਇਸ ਚੀਜ਼ ਦਾ ਫੈਸਲਾ ਨਹੀਂ ਜਲਦੀ ਤੋਂ ਜਲਦੀ ਆ ਰਿਹਾ। ਤੇ ਇਹਦੇ ਵਿੱਚ SIT ਜਲਦੀ ਤੋਂ ਜਲਦੀ ਆਪਦੀ ਇਨਵੈਸਟੀਗੇਸ਼ਨ ਕਰੇ, ਹੁਣ ਇਨਵੈਸਟੀਗੇਸ਼ਨ ਦੇ ਵਿੱਚ ਜੇ ਸਹੀ ਆ ਤੇ ਉਹਨੂੰ ਕੋਆਪਰੇਟ ਕਰਨ, ਇਹ ਜੇ ਆਨੇ ਬਾਨੇ ਨੇ ਨਾ ਕਰਨ ਵੀ ਫੇਰ ਟਾਈਮ ਟਪਾਈ ਉਸ ਚੀਜ਼ ਦਾ। ਨਹੀਂ, ਉਹਨਾਂ ਕੋਲੇ ਇਹ ਕਾਨੂੰਨੀ ਅਖਤਿਆਰ ਹੈ ਰਾਣਾ ਬਲਜੀਤ ਸਿੰਘ ਚਹਿਲ, ਜੇ ਤੁਸੀਂ ਸਮਝਦੇ ਹੋ ਇਸ ਚੀਜ਼ ਨੂੰ, ਤਾਂ ਜੇ ਉਹਨਾਂ ਨੇ ਕਿਹਾ ਕਿ ਮਿਸਟਰ ਬਾਦਲ ਬਿਮਾਰ ਹੈ ਤਾਂ ਕਾਨੂੰਨੀ ਅਖਤਿਆਰ ਹੈ ਉਹਨਾਂ ਕੋਲੇ ਇਹ ਗੱਲ ਕਹਿਣ ਦਾ। ਉਹਨਾਂ ਨੇ ਆਪਦੀ ਮੈਡੀਕਲ ਫਿਟਨੈਸ ਵੀ ਕੋਈ ਭੇਜੀ ਹੋਊਗੀ, ਉੱਥੇ ਰਿਪੋਰਟ ਭੇਜੀ ਹੋਊਗੀ, ਐਵੇਂ ਥੋੜੀ SIT ਨੂੰ ਕਹਿਤਾ ਵੀ ਮੈਂ ਨਹੀਂ ਪੇਸ਼ ਹੋ ਸਕਦਾ। ਕੇਪੀ ਸਾਹਿਬ, ਅੱਜ ਕੱਲ ਕਾਨੂੰਨੀ ਹਥਿਆਰ ਜ਼ਰੂਰ ਹੁੰਦੇ ਆ, ਪਰ ਸਾਨੂੰ ਵੀ ਪਤਾ, ਚਲੋ ਇਹਨਾਂ ਨੂੰ ਲੀਗਲੀ ਤੌਰ ਤੇ ਕਲੀਅਰ ਸਾਹਿਬ ਜ਼ਿਆਦਾ ਜਾਣਦੇ ਹੋਣਗੇ ਸਾਡੇ ਨਾਲੋਂ, ਪਰ ਅਸੀਂ ਲੋਕਲ ਲੈਵਲ ਦੇ ਉੱਪਰ ਵਕੀਲਾਂ 'ਚ ਵਿਚਰਦੇ ਆ ਇੱਥੇ ਆਪਦੇ, ਜਦੋਂ ਪਰਚੇ ਬੰਦਿਆਂ ਤੇ ਹੁੰਦੇ ਆ, ਕਿਵੇਂ ਬੰਦੇ ਕਹਿ ਦਿੰਦੇ ਜੀ ਸਾਡੇ ਤੋਂ ਆਇਆ ਨਹੀਂ ਹੁੰਦਾ, ਅਗਲੀ ਤਰੀਕ ਤੇ ਆ ਜਾਾਂਗੇ, ਐਂ ਕਰ ਲਾਂਗੇ, ਸਾਰੀਆਂ ਚੀਜ਼ਾਂ ਹੀ ਹੁੰਦੀਆਂ। ਕਲੀਅਰ ਸਾਹਿਬ ਸਾਡੇ ਨਾਲ ਬਿਹਤਰ ਜਾਣਦੇ ਆ, ਪਰ ਇਹ ਵੇਲਾ ਇਹ ਹੈ ਜੇ ਸੱਚੇ ਆ, ਜੇ ਇਹਨਾਂ ਨੂੰ ਲੱਗਦਾ ਵੀ ਕਾਂਗਰਸ ਪਾਰਟੀ ਉਦੋਂ ਦੀ ਪੋਲਿਟਿਕਸ ਕਰ ਰਹੀ ਹੈ ਇਸ ਮੁੱਦੇ ਤੇ, ਕੋਆਪਰੇਟ ਕਰਨੇ। ਠੀਕ ਠੀਕ, ਮਨਜਿੰਦਰ ਭੁੱਲਰ, ਮੈਂ ਆ ਰਿਹਾ, ਮਿਸਟਰ ਕਲੀਅਰ ਆ ਰਿਹਾ। ਮਨਜਿੰਦਰ ਭੁੱਲਰ, ਪ੍ਰਕਾਸ਼ ਸਿੰਘ ਬਾਦਲ ਬਿਮਾਰ ਹੈ, ਸ਼੍ਰੋਮਣੀ ਅਕਾਲੀ ਦਲ ਨੇ ਹਵਾਲਾ ਦਿੱਤਾ, ਤੁਹਾਨੂੰ ਇਸ ਤੇ ਸ਼ੱਕ ਤਾਂ ਨਹੀਂ, ਕੋਈ ਕਾਂਗਰਸ ਨੂੰ ਸ਼ੱਕ ਹੈ? ਦੇਖੋ, ਪ੍ਰਕਾਸ਼ ਸਿੰਘ ਬਾਦਲ ਬੜੇ ਸਤਿਕਾਰਯੋਗ ਸਿਆਸਤਦਾਨ ਨੇ ਔਰ ਸਾਰੀਆਂ ਪਾਰਟੀਆਂ ਦੇ ਚਾਹੇ ਮੁਖਾਲਫਿਨ ਆਗੂ ਨੇ, ਉਹ ਕਹਿੰਦੇ ਆ ਕੋਈ ਸਿਆਸਤ ਦੀ ਯੂਨੀਵਰਸਿਟੀ ਨੇ, ਪਰ ਉਸ ਯੂਨੀਵਰਸਿਟੀ ਚੋਂ ਕੀਤੇ ਹੋਏ ਕੋਰਸਾਂ ਨੂੰ ਇਹੋ ਜਿਹੇ ਸੰਵੇਦਨ ਮੁੱਦਿਆਂ ਤੇ ਵੀ ਲਾਗੂ ਕਰਨਾ ਉਹ ਸ਼ੋਭਾ ਨਹੀਂ ਦਿੰਦਾ। ਔਰ ਬਾਕੀ ਗੱਲ, ਜਿਹੜੇ ਅਕਾਲੀ ਦਲ ਦੇ ਤਰਜਮਾਨ ਨੇ ਔਰ ਕਾਂਗਰਸ ਦੇ ਤਰਜਮਾਨ ਨੇ, ਉਹਨਾਂ ਨੇ ਸਾਹਮਣੇ ਰਾਖੀ ਦਿੱਤੀ ਹੈ, ਉਹ ਵੀ ਕਹਿ ਰਿਹਾ ਸਿਆਸਤ ਹੋ ਰਹੀ ਹੈ, ਉਹ ਵੀ ਕਹਿ ਰਿਹਾ ਸਿਆਸਤ ਹੋ ਰਹੀ ਹੈ। ਜੇ ਤੀਜੇ ਜ਼ਾਵੀਏ ਤੋਂ ਇੱਕ ਨੈਕਸਟ ਐਂਗਲ ਤੋਂ ਇਹਨਾਂ ਨੂੰ ਦੇਖੋਗੇ ਤਾਂ ਡੇਢ ਸਾਲ ਇਹਨਾਂ ਨੇ ਵੀ ਕੁਛ ਨਹੀਂ ਕੀਤਾ, ਹੁਣ ਹੋ ਰਿਹਾ ਤੇ ਹੁਣ ਬਹਾਨੇਬਾਜ਼ੀ ਹੋ ਰਹੀ ਹੈ। ਔਰ ਜਿਵੇਂ ਇਹਨਾਂ ਨੇ ਕਿਹਾ ਕਿ ਅਗਰ ਭੈਣ ਮਾਇਆਵਤੀ ਨਾਲ ਬਾਦਲ ਸਾਹਿਬ ਗੱਲ ਕਰ ਰਹੇ, ਬਿਲਕੁਲ ਤੰਦਰੁਸਤ ਦਿਖਦੇ ਨੇ, ਅਗਰ ਉਹ ਸਿੱਟ ਕੋਲੇ ਨਹੀਂ ਜਾ ਸਕਦੇ, ਉਹਨਾਂ ਦੀ ਉਮਰ ਦਾ ਵੀ ਤਕਾਜ਼ਾ ਆ, ਤੇ ਸਿੱਟ ਦੇ ਜਿਹੜੇ ਮੈਂਬਰਾਂ ਹੈਗੇ ਆ ਉਹ ਕੁਐਰੀ ਕਰਨ ਵਾਸਤੇ ਬਾਦਲ ਸਾਹਿਬ ਕੋਲ ਚਲੇ ਜਾਣ, ਸੋ ਉਹਨਾਂ ਨੂੰ ਪੇਸ਼ ਹੋਣਾ ਚਾਹੀਦਾ ਹੈ ਤਾਂ ਕਿ ਇੱਕ ਪ੍ਰਸਕ੍ਰਾਈਬਡ ਸਟਿਪੂਲੇਟਡ ਟਾਈਮ ਦੇ ਵਿੱਚ ਇਹ ਜਾਂਚ ਜਿਹੜੀ ਆ ਉਹ ਕੰਪਲੀਟ ਹੋ ਸਕੇ। ਠੀਕ ਠੀਕ, ਮੈਂ ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਬ੍ਰੇਕ ਤੋਂ ਵਾਪਸ ਆ ਕੇ ਪ੍ਰੈਸ ਮਨਜੀਤ ਸਿੰਘ ਤੋਂ ਸਵਾਲ ਹੋਣਾ ਲਾਜ਼ਮੀ।
एक बार फिर तुहाडा स्वागत करते हैं। बादल की पेशी नाल की होगा वड्डा सवाल एको पुछना सी, वड्डा सवाल यह पूछ रहे हैं कोटपुरा गोलीकांड की जांच लई बनी नवी एस आई टी की रिपोर्ट का राजनीति नाल की कनैक्शन। प्रसन्न मनजीत सिंह सर, तीन मैंबरी कमेटी बनी है कांग्रेस की, उस कमेटी ने रिपोर्ट सौंपी हाईकमान को, उत्थों सारा फैसला होना है। मुद्दा बेअदबी से शुरू होया सीगा ते उप मुख्यमंत्री दे अहुदे तक ते पंजाब कांग्रेस के सूबाई प्रधान तक ते कंपेन कमेटी के इंचार्ज तक पहुँच चुकिया। सवाल हैगा प्रसन्न मनजीत सिंह, उस तीन मैंबरी कमेटी का इस तीन मैंबरी एस आई टी ना कोई लिंक तो नहीं है? सीधा ही है की लिंक है? पूरा जानी ये टर्म इसे गल ते कटती विच ते चलो करोना ने बड़ी राहत दे दी कांग्रेस नूं, नहीं ते सवाल जवाब ते होर भी होने सी। लोग घरों घरी बड़े आ, लोग ते अपने जीवन दे बचा दा कर रहे, रोटी मिले ना मिले हालत ये बनी आ। दूजे पासे किसानां ने कोई ध्यान वंड दिता ते इस किस्म दा पिछले साल डेढ़ साल च ते राहत मिल गई, क्योंकि जिहड़ी जवाबदेही होनी सी उहदे मुद्दियां ते होनी सी जिहड़े वादे जिस तरह सी। हुण सारी गल के पी सिंह जी टिक गई इसे गल ते कि बेअदबी का कोई फैसला होना कि नहीं होना। साढ़े चार साल का टाइम निकलिया साढ़े सामने ही आ, उत्थे जिहड़ा रफड़ पिया वह सारा इसे गल का पिया। सारा ट्रिगरिंग पॉइंट ही नवजोत सिंह सिद्धू का यही सी कि जिदण यह हाई कोर्ट का फैसला आ गया, जदों इसे पुरानी सारी जिहड़ी वाइंड अप हो गई नवी बनी, वह रौला पै गया कि असी लोगों च जाण जोगे नहीं। हुण मेरा ख्याल है कि उपरों दबा इस गल का बहुत है कैप्टन साहब के उत्ते भी जां ते कुछ करो जां मरो। इस किस्म की पॉलिसी जिहड़ी है ये अफसोस वाली गल है। सारे जिहड़े मुद्दे सीगे बाकी दे नशियां दे होरना दे रेता बजरी दे जां बिजली दे जिहड़े गलत समझौते कहिंदे सी उहनां नूं नलीफाई करना सी, वड्डियां गल्लां सीगियां करजे माफी दे सीगे, ये सारे मुद्दे ते किते पुछण पछण च रह ही नहीं गए। हुण ते धर्म नूं बचाउणा जां उह जिहड़ा बदला दा उह की करना, बरगाड़ी दा फैसला इंसाफ दवाउणा, जानी इमोटिव इशू ते आ के जिवें बीजेपी करदी आ किसे ना किसे एक अंबालाकोट दे उत्ते सारी इलैक्शन जित के बह गए, दिल्ली च 303 एमपी लै गए, इत्थे भी इहो हो रिहा। पिछली वारी ते एक वारी लाहा लै लिया, हुण दुबारा उहदा उसे गल दा लाहा लैणा, उह लोक ते मेरा ख्याल इन्ने सहमत नहीं होणगे। पर पार्टी नूं जां इक वड्डे धड़े नूं कांग्रेस दे नूं बिल्कुल इह लगदा, सेंटर दी लीडरशिप नूं भी लगदा कि जे इहदे चों कुछ ना झाड़िया असी ना कुछ कढ़िया पाया तो लोगों के बहुत बदनामी होगी, क्योंकि बाकी भी कुछ होया नहीं, तो जे ये भी ना होया तो फिर बदनामी बहुत बहुत होगी। मैं एक ही हाँ बोलो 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 हाँ बस इन्ना ही कहना चाहना वा। बजुर्ग है कहिंदे सी भुल्लर साहब कह रहे थे मायावती नूं फोन किया, वह मायावती नूं कह रहे थे इत्थों इलैक्शन लड़ लो, मायावती नूं कह रहे, मायावती उन्होंने हाल पूछ रही थी तो वह कह उन्होंने नहीं सी समझ पै रही ये गल तो सेहत तो उन्होंने मतलब मैनू भी थोड़ा जहा लगा। वो नाल दे बंदे ने कहा मिश्रा सी शायद बैठे, उन्होंने कहा वह पूछ रही ताडा हाल पूछ रही है सेहत का, उन्होंने वह कहिंदे वह ताडा हाल की आ मायावती नूं पूछते, वह कहिंदे नहीं तुहानूं पूछ रही है ताडा हाल की आ, मेरा हाल ठीक है। जानी एक गल तो है कि वह बजुर्गी की वजह दे नाल, बाकी वह पॉलिटिशियन तगड़े हो सकता उहदे च भी कोई माजरा होवे भी इहो जी गल बाहर पहुंचाओ मेरी सेहत ठीक नहीं है, वह गल अलग है जे इस लैवल ते है। पर जो वीडियो बाहर आई है उहदे तो लगता कि उन्हां दी सेहत बहुत उस किस्म की नहीं हैगी जिस किस्म ना। पर मेरा ख्याल कमेटी नूं आप चले जाना चाहिए, कमेटी नूं इत्थे 8 पेज च बुला के की करना उत्थे 65 तो उपर तुसीं वकील दो दो बैठे आ, 65 तो उपर जिहड़ा भी बंदा सीनियर सिटीजन आ उहदे कोल कमेटी नूं खुद जाना बनदा लीगली, तो आप चले जाण पिंड चले जाण नाले उत्थे मिल गल आउण नाले अपनियां गल्लां कर रहा। ठीक ठीक है, ये बड़ा इंपोर्टेंट सवाल है, मैं सवाल भी करूँगा। मनजीत सिंह जी तुसीं कह रहे हैं जज्बातां नाल खेडदी पई है पॉलिटिक्स, तो जो पॉलिटिक्स जज्बातों ना खेड़ती हो सर, तो अरजीत सिंह कलेर इतने स्टूडियो बैठ के ये गल कह कि मीडिया ट्रायल हो रहा, तो इस सब के विचाले मीडिया को की करना चाहिए? मीडिया सवाल करने बंद कर दे जज्बातों वाली सियासत को, मीडिया किहड़े मुद्दे पर बहस करे सर, तुम तय कर दो प्रसन्न मनजीत सिंह, उस तो बाद पोलीटल पार्टियों को भी पूछ लेंगे सर ये किहड़े मुद्दे पर बहस चाहते हैं, जो ये कहेंगे सर उन पर बहस करांगे आप। बोलो, मीडिया से नहीं दोष लाना चाहिए, मीडिया उही गल्लां करदा जिहड़ियां मीडिया को पहुंचाइयां जांदियां, वह गल लग गया कि कोई चैनल कोई करेगा कोई चैनल कोई गल करेगा, पर जो गल्लां पहुंचाइयां जांदियां जे हुण कुमार विजय प्रताप सिंह आप प्रेस कॉन्फ्रेंसां कर करके दसणगे कि अंदर की हैगा तो कुदरती आ मीडिया तो उहदा स्वाद भी लऊ तो अपने TRP भी वधाऊ तो गल्लां भी करेगा। हुण जे हुण SIT नहीं कुछ करना चाहती तो ना करे, ना दसे भी किसे नूं बुलाया, एन टाइम भी दस्या मीडिया दे विच 10 बजे आना, इन्नी तरीक नूं आना, इत्थे 8 फेज विच आना, जदों इह सारियां गल्लां डिटेल दसियां जाणगियां तो कुदरती है फिर वह जवाब भी उस तरीके ना। मेरा ख्याल है कि ये मैं इस गल के हक च हाँ, बै एक बड़ी इंपोर्टेंट गल है KP सिंह देखना चाहिए हर चीज नूं साडे बना लेंदे आ। केजरीवाल साहब ने उदों कहा जे मैं सत्ता दे विच आया तो मैं मजीठिए नूं जेल च सुट्टूंगा, उहदा की निकलिया, ये आए
ਕਹਿੰਦੇ ਜੇ ਅਸੀਂ ਹੁਣ ਸੱਤਾ ਦੇ ਵਿੱਚ ਆ ਗਏ ਤੇ ਅਸੀਂ ਸੁਖਵੀਰ ਬਾਦਲ ਨੂੰ ਤੇ ਇਹਨਾਂ ਨੂੰ ਜੇਲ੍ਹ 'ਚ ਸੁੱਟ ਦੇਵਾਂਗੇ। ਤੁਸੀਂ ਇਹ ਗੱਲਾਂ, ਤੁਸੀਂ ਜੱਜ ਲੱਗੇ ਆ ਕਿ ਪੁਲਿਸ ਲੱਗੇ ਆ ਕਿ ਫੌਜ ਲੱਗੇ ਹੋਏ ਆ, ਕਿਉਂ ਇਹੋ ਜਿਹੀਆਂ ਗੱਲਾਂ ਕਰ? ਤੁਸੀਂ ਕਹੋਗੇ ਅਸੀਂ ਲੋਕਾਂ ਨੂੰ ਇਨਸਾਫ ਦਵਾਵਾਂਗੇ, ਕੌਣ ਅੰਦਰ ਜਾਂਦਾ ਕੌਣ ਬੰਦਾ ਬਾਹਰ, ਕਿਉਂ ਆਪਾਂ ਰਾਜਨੀਤੀ ਕਰਦੇ, ਲੋਕਾਂ ਦੇ ਸੈਂਟੀਮੈਂਟਸ ਨਾਲ ਕਿਉਂ ਖੇਡਦੇ ਆ? ਇਹ ਇਨਸਾਫ ਦੇਣ ਦੀ ਜਾਂ ਲੈਣ ਦਾ ਕੋਈ ਤੌਰ ਤਰੀਕਾ ਨਹੀਂ ਆ। ਕੋਈ ਵੀ ਪਾਰਟੀ ਹੋਵੇ ਉਹਨਾਂ ਨੂੰ ਇਹ ਕਹਿਣਾ ਚਾਹੀਦਾ ਕਿ ਅਸੀਂ ਪ੍ਰੋਪਰ ਇਨਵੈਸਟੀਗੇਸ਼ਨ ਕਰਾਂਗੇ, ਜੋ ਕੁਛ ਹੋਊਗਾ ਉਹ ਤੁਹਾਡੇ ਸਾਹਮਣੇ ਹੋਊਗਾ। ਠੀਕ ਹੈ, ਲਾ ਜਿਹੜਾ ਕਾਨੂੰਨ ਆ ਆਪਣਾ ਕੰਮ ਕਰੂਗਾ, ਇਹ ਕਹਿਣਾ ਚਾਹੀਦਾ। ਪ੍ਰਸਮਜੀਤ ਸਿੰਘ ਕਹਿ ਰਹੇ ਅਰਸ਼ ਕਲੀਅਰ, ਤੁਸੀਂ ਕਹਿ ਰਹੇ ਹੋ ਕਿ ਮੀਡੀਆ ਨੂੰ ਸਭ ਕੁਝ ਦੱਸਿਆ ਗਿਆ, ਸਰ ਮੈਨੂੰ ਇਸ ਬਾਰੇ ਜਾਣਕਾਰੀ ਨਹੀਂ, ਕਿਰਪਾ ਕਰਕੇ ਮੈਨੂੰ ਜ਼ਰੂਰ ਦੱਸ ਦਿਓ, ਮੈਂ ਉਸ ਮੀਡੀਆ ਵਿੱਚ ਸ਼ਾਮਿਲ ਨਹੀਂ ਹੈਗਾ ਜਿਹਨੂੰ ਇਹ ਸਾਰਾ ਕੁਝ ਪਤਾ ਹੋਵੇ। ਕਲੀਅਰ ਸਾਹਿਬ, ਜਦੋਂ ਐਸ ਆਈ ਟੀ ਸੱਦਦੀ ਹੈ, ਤਲਬ ਕਰਦੀ ਹੈ, ਉਹਦੇ ਵਿੱਚ ਕੀ ਲਿਖਿਆ ਹੁੰਦਾ? ਬਾਦਲ ਸਾਹਿਬ ਖੁਦ ਆਓ ਜਾਂ ਬਾਦਲ ਸਾਹਿਬ ਦੱਸੋ ਕਿੱਥੇ ਹੋਣਾ, ਅਸੀਂ ਆ ਰਹੇ ਹਾਂ। ਜਿਹੜਾ ਸਮਨ ਐਸ ਆਈ ਟੀ ਨੇ ਭੇਜਿਆ ਜੀ, ਉਹਦੇ ਵਿੱਚ ਉਹਨਾਂ ਨੇ ਇੱਕੋ ਗੱਲ ਪੁੱਛੀ ਹੈ, ਕਹੀ ਹੈ ਕਿ ਤੁਸੀਂ 16 ਤਰੀਕ ਨੂੰ ਐਸ ਆਈ ਟੀ ਦੇ ਅੱਗੇ ਅਪੀਅਰ ਹੋਣਾ ਹੈ। ਔਰ ਜਿਹੜੀ ਗੱਲ ਪ੍ਰੋਫੈਸਰ ਮਨਜੀਤ ਸਿੰਘ ਜੀ ਨੇ ਕਹੀ ਹੈ ਬਿਲਕੁਲ ਸਹੀ ਹੈ। ਇੱਕ ਓਲਡ ਏਜ ਪਰਸਨ ਹੈ ਤਾਂ 65 ਕਹਿ ਰਹੇ, ਬਾਦਲ ਸਾਹਿਬ ਤਾਂ 95 ਈਅਰਸ ਦੇ ਨੇ। ਔਰ ਲਾਸਟ ਟਾਈਮ ਵੀ ਤੁਹਾਨੂੰ ਯਾਦ ਹੋਣਾ ਕਿ ਸਿੱਟ ਦੇ ਮੈਂਬਰਾਂ ਨੇ ਉਹਨਾਂ ਦੇ ਘਰ ਜਾ ਕੇ ਇਨਵੈਸਟੀਗੇਸ਼ਨ ਕੀਤੀ ਸੀ ਔਰ ਇੰਨਾ ਕੋਆਪਰੇਟ ਕੀਤਾ ਸੀ ਵੀ ਇੱਕ ਮੈਂਬਰ ਗਿਆ ਸੀ, ਬਾਦਲ ਸਾਹਿਬ ਨੇ ਗੇਟ ਤੋਂ ਹੀ ਕਿਹਾ ਸੀ ਨਹੀਂ ਜਿਹੜੇ ਚਾਰੇ ਪੰਜੇ ਆ ਸਾਰੇ ਆਓ ਸਾਰੇ ਇਨਵੈਸਟੀਗੇਸ਼ਨ ਕਰੋ, ਇਹ ਤਾਂ ਰਿਹਾ ਕੋਆਪਰੇਟ ਕਰਨ ਦਾ ਸਵਾਲ। ਪਰ ਅੱਜ ਗੱਲ ਕੀ ਹੈ, ਤੁਸੀਂ ਦੇਖੋਗੇ ਕੇਪੀ ਜੀ ਕਿ ਜਦੋਂ ਕੋਈ ਮੁੱਦਾ ਹੁੰਦਾ ਹੈ। ਕਲੀਅਰ ਸਾਹਿਬ ਇੱਕ ਮਿੰਟ ਆਪਾਂ ਸਵਾਲ ਲੈ ਲਈਏ ਪਹਿਲਾਂ, ਉਸ ਤੋਂ ਬਾਅਦ ਤੁਸੀਂ ਬੋਲਿਓ। ਸਰ ਕਲੀਅਰ ਸਾਹਿਬ, ਤੁਸੀਂ ਜਿਹੜਾ ਜਵਾਬ ਲਿਖ ਕੇ ਭੇਜਿਆ ਮੈਨੂੰ ਨਹੀਂ ਸਰ ਪਤਾ, ਮੈਂ ਪੁੱਛ ਰਿਹਾ ਸਰ, ਜਿਹੜਾ ਤੁਸੀਂ ਜਵਾਬ ਲਿਖ ਕੇ ਭੇਜਿਆ ਕਿ ਉਹਦੇ ਵਿੱਚ ਤੁਸੀਂ ਲਿਖ ਕੇ ਭੇਜਿਆ ਕਿ ਅਗਲੀ ਵਾਰੀ ਜੋ ਤੁਸੀਂ ਸਾਨੂੰ ਸੰਮਨ ਕਰੋ ਤੇ ਤੁਸੀਂ ਸਾਡੇ ਘਰੇ ਆਇਓ, ਅਸੀਂ ਨਹੀਂ ਤੁਹਾਡੇ ਕੋਲ ਆਉਣਾ, ਤੁਸੀਂ ਇਹ ਲਿਖਿਆ ਕਲੀਅਰ ਸਾਹਿਬ? ਕੇਪੀ ਜੀ, ਅਸੀਂ ਉਹਦੇ 'ਚ ਉਹਨਾਂ ਦਾ ਸਿਹਤ ਦਾ ਹਵਾਲਾ ਦੇ ਕੇ ਲਿਖਿਆ ਕਿ ਬਾਦਲ ਸਾਹਿਬ ਪੂਰਾ ਇਨਵੈਸਟੀਗੇਸ਼ਨ ਨੂੰ ਕੋਆਪਰੇਟ ਕਰਨ ਨੂੰ ਤਿਆਰ ਨੇ, ਸੋ ਅਗਲਾ ਫੈਸਲਾ ਸਿੱਟ ਨੇ ਲੈਣਾ ਹੈ ਕਿ ਉਹਨਾਂ ਨੇ ਕੀ ਕਰਨਾ। ਅਸੀਂ ਦੱਸਿਆ ਕਿ 3 ਹਫ਼ਤਿਆਂ ਲਈ ਬੈੱਡ ਰੈਸਟ ਹੈ। ਕਲੀਅਰ ਸਾਹਿਬ ਇੱਕ ਮਿੰਟ ਸਰ, ਮੈਂ ਸਰ ਸਮਝਣਾ ਚਾਹੁੰਦਾ, ਕਲੀਅਰ ਸਾਹਿਬ ਮੈਨੂੰ ਸਮਝ ਨਹੀਂ ਆ ਗਈ ਸਰ, ਮੈਂ ਸਮਝਣਾ ਚਾਹੁੰਦਾ। ਕਲੀਅਰ ਸਾਹਿਬ, ਜਦੋਂ ਅਗਲੀ ਵਾਰੀ ਐਸ ਆਈ ਟੀ ਸੰਮਨ ਕਰੂਗੀ, ਤਲਬ ਕਰੂਗੀ, ਅਗਲੀ ਵਾਰ ਤੁਸੀਂ ਲਿਖੋਗੇ ਭਾਈ ਤੁਸੀਂ ਸਾਨੂੰ ਸੱਦ ਹੀ ਨਹੀਂ ਸਕਦੇ, ਸਾਡੇ ਕੋਲ ਤੁਸੀਂ ਆਓ, ਫਿਰ ਉਹਦੇ ਵਿੱਚ ਵੀ ਵਕਫਾ ਨਿਕਲ ਜੂਗਾ ਸਰ, ਇੱਦਾਂ ਹੀ ਹੁੰਦਾ? ਕਲੀਅਰ ਸਾਹਿਬ ਮੈਂ ਸਮਝਣਾ ਚਾਹ ਰਿਹਾ ਸੀ। ਕੇਪੀ ਜੀ ਦੇਖੋ, ਤੁਸੀਂ ਨਾ ਇੱਕ ਲਾਈਨ, ਮੈਂ ਤਾਂ ਵੀ ਤੁਹਾਨੂੰ ਫਸਟ ਟਾਈਮ ਵੀ ਤਾਂ ਹੀ ਕਿਹਾ ਸੀ, ਤੁਸੀਂ ਕੀ ਕਰਦੇ ਹੋ ਆਪਣੇ ਤੌਰ ਤੇ ਇੱਕ ਲਾਈਨ ਤਿਆਰ ਕਰਨ ਦੀ ਕੋਸ਼ਿਸ਼ ਕਰਦੇ ਹੋ ਜਿਹੜੀ ਮੈਂ ਕਰਨ ਨਹੀਂ ਦੇਣੀ। ਬੜਾ ਸਿੰਪਲ ਗੱਲ ਹੈ ਕਿ ਅਗਰ ਤੁਸੀਂ ਇੱਕ ਬੰਦੇ ਨੂੰ ਬੁਲਾਇਆ, ਉਹਨਾਂ ਨੇ ਆਪਣਾ ਮੈਡੀਕਲ, ਉਹਨਾਂ ਨੇ ਆਪਣੇ ਹੈਲਥ ਇਸ਼ੂਜ਼ ਭੇਜਤੇ, ਅਗਲਾ ਫੈਸਲਾ ਸਿੱਟ ਨੇ ਲੈਣਾ ਕਿ ਉਹਨਾਂ ਨੇ ਦੁਬਾਰਾ ਤਲਬ ਕਰਨਾ ਕਿ ਬਾਦਲ ਸਾਹਿਬ ਠੀਕ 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 ਹੈ ਕਲੀਅਰ ਸਰ ਕਰਨੀਆਂ ਦਿੱਤਾ ਹੈ। ਕਿਸ ਤਰ੍ਹਾਂ ਕਿਸ ਟਾਈਮਿੰਗ ਦੇ ਉੱਤੇ ਮੁੱਦੇ ਛਾਲ ਰਹੀ ਹੈ ਸਰਕਾਰ, ਇੱਥੋਂ ਸਾਫ਼ ਜਾ ਰਿਹਾ ਹੈ ਕਿ ਪੋਲੀਟੀਕਲ ਫਾਇਦਾ ਲੈਣਾ ਚਾਹੁੰਦੇ ਨੇ। ਇਨਸਾਫ਼ ਦੇਣ ਚ ਤਾਂ ਕੋਈ ਠੀਕ ਇਹਨਾਂ ਦੇ ਇਹਨਾਂ ਦੀ ਕਾਪੀ ਦੇ ਵਿੱਚ ਇਨਸਾਫ਼ ਤਾਂ ਹੈ ਨਹੀਂ। ਕਲੀਅਰ ਸਰ, ਤੁਸੀਂ ਮੇਰੇ ਤੇ ਵੀ ਸਵਾਲ ਚੱਕ ਦੋਗੇ, ਕੋਈ ਗੱਲ ਨਹੀਂ ਸਰ, ਸਾਡੇ ਦਰਸ਼ਕ ਫੈਸਲਾ ਕਰਦੇ, ਮੈਂ ਨਹੀਂ ਫੈਸਲਾ ਕਰਦਾ। ਹਾਂ ਮਿਸਟਰ ਚਾਰ, ਬੋਲੋ। ਸਰਕਾਰ ਦੀ ਭੂਮਿਕਾ ਤੇ ਹੋ ਰਹੀ ਹੈ। ਨਹੀਂ ਠੀਕ ਹੈ ਕਲੀਅਰ ਸਰ, ਦੇਖੋ ਕਿਸ ਟਾਈਮਿੰਗ ਤੇ ਇਸ ਮੁੱਦੇ ਨੂੰ ਲੈ ਕੇ ਆਉਂਦੀ ਹੈ, ਇੱਥੋਂ ਸਾਫ਼ ਜਾ ਰਿਹਾ ਕਿ ਇਹਦਾ ਪੋਲੀਟੀਕਲ ਫਾਇਦਾ ਚੱਕਣਾ। ਹਾਂ ਮਿਸਟਰ ਚਾਲ, ਕੀ ਕਹਿਣਾ ਚਾਹ ਰਹੇ ਸੀ? ਹਾਂਜੀ, ਮੈਂ ਤਾਂ ਪਹਿਲੀ ਤਾਂ ਗੱਲ ਹੈ ਪ੍ਰੋਫੈਸਰ ਸਾਹਿਬ ਦੀ ਗੱਲ ਨੂੰ ਅੱਗੇ ਲਿਜਾਣਾ ਚਾਹੁੰਦਾ। ਜਿਵੇਂ ਪ੍ਰੋਫੈਸਰ ਸਾਹਿਬ ਕਹਿੰਦੇ ਸੀ ਵੀ ਸ਼ਾਇਦ ਇਹ ਕੋਈ ਇੱਕ ਟ੍ਰਿਕ ਹੋ ਸਕਦਾ, ਬਿਲਕੁਲ ਜਦੋਂ ਬਾਦਲ ਸਾਹਿਬ ਦੀ 80-85 ਸਾਲ ਦੀ ਉਮਰ ਸੀ ਉਦੋਂ ਵੀ ਉਹ ਲੰਬੀ ਕੰਪੇਨ ਦੇ ਚੱਕਰ ਦਾ ਨਾਲਾ ਲਮਕਾ ਲੈਂਦੇ ਹੁੰਦੇ ਸੀ ਲੋਕਾਂ ਨੂੰ ਦਿਖਾਉਣ ਨੂੰ ਵੀ ਮੈਂ ਸਾਦਗੀ ਬੜਾ, ਤੇ ਉਹਦੇ ਵਿੱਚ ਜੋ ਇਹਨਾਂ ਨੂੰ ਇੰਨੇ ਚੀਜ਼ ਦਾ ਇੰਸਟੀਚਿਊਟ ਆ ਪੋਲਿਟਿਕਸ ਦਾ, ਬਾਦਲ ਸਾਹਿਬ ਨੂੰ ਪਤਾ ਹਥਕੰਡੇ ਕਿਹੜੇ ਕਿੱਥੇ। ਆਪਾਂ ਰਾਣਾ ਚਾਲ ਮੈਨੂੰ ਲੱਗਦਾ ਸਰ ਆਪਾਂ ਨੂੰ ਥੋੜੀ ਸ਼ਬਦਾਂ ਦੀ ਮਰਿਆਦਾ ਰੱਖਣੀ ਚਾਹੀਦੀ ਰਾਣਾ ਚਾਲ, ਮੈਨੂੰ ਇਹ ਲੱਗਦਾ। ਤੁਸੀਂ ਲੰਬੀ ਦਿਓ, ਮੈਨੂੰ ਪਤਾ ਤੁਸੀਂ ਲੰਬੀ ਦਿਓ, ਲੰਬੀ ਤੁਸੀਂ ਦੇਖਿਆ? ਹਾਂ ਕਿ ਲੰਬੀ ਦੇਖਿਆ ਮੈਂ, ਤੁਸੀਂ ਕਿ ਮੇਰੇ ਇੱਕ ਕੇਪੀ ਸਾਹਿਬ ਗੱਲ ਸੁਣੋ, ਸ਼ਬਦਾਂ ਦੀ ਮਰਿਆਦਾ ਹੁੰਦੀ ਹੈ। ਜੇ ਕੋਈ ਮੈਂ ਕਿਸੇ ਨੂੰ ਗਲਤ ਆਖਿਆ, ਮੈਂ ਆਇਸ ਕੀਤਾ ਹਾਊ ਹੀ ਸ਼ੋਜ਼ ਹਿਮਸੈਲਫ ਇਨ ਅ ਪਬਲਿਕ, ਉਹਨਾਂ ਕੋਲ ਇੱਕ ਟ੍ਰਿਕ ਹੈਗਾ ਨਹੀਂ। ਤੁਸੀਂ ਸਿੱਧੇ ਰਾਣਾ ਚਾਹ, ਤੁਸੀਂ ਸਿੱਧੇ ਤੌਰ ਤੇ ਕਹਿ ਰਹੇ ਹੋ ਮਿਸਟਰ ਬਾਦਲ ਡਰਾਮਾ ਕਰਦੇ ਰਹੇ ਆ ਤੇ ਹੁਣ ਵੀ ਕਰ ਰਹੇ ਆ, ਤੁਸੀਂ ਇਹ ਕਹਿਣਾ ਚਾਹ ਰਹੇ ਹੋ? ਡਰਾਮਾ ਕਰਦੇ ਰਹੇ, ਫਿਰ ਪਿਛਲੀ ਵਾਰੀ ਕਲੀਅਰ ਸਾਹਿਬ ਇਹ ਗੱਲ ਕਹਿ ਰਿਹਾ ਵੀ ਐਸ ਆਈ ਟੀ ਨੂੰ ਕਿਹਾ ਗਿਆ ਵੀ ਇੱਕ ਬੰਦਾ ਅੰਦਰ ਆ ਗਿਆ, ਤਿੰਨਾਂ ਦੂਜਿਆਂ ਨੂੰ ਵੀ ਲਿਆਓ, ਤੇ ਇਸ ਵਾਰੀ ਵੀ ਉਹ ਕਹਿ ਸਕਦੇ ਸੀ ਭਾਈ ਮੈਂ ਕੋਆਪਰੇਟ ਕਰਨ ਨੂੰ ਤਿਆਰ ਆ ਤੁਹਾਨੂੰ। ਦੂਸਰੀ ਗੱਲ ਕੇਪੀ ਸਾਹਿਬ, ਮੈਂ ਇਸ ਤੋਂ ਗੱਲ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ, ਕਾਂਗਰਸ ਪਾਰਟੀ ਨੇ ਇੱਕੋ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜਿਨ੍ਹਾਂ ਲੋਕਾਂ ਨੇ ਬੇਅਦਬੀ ਕੀਤੀ ਆ ਉਹਨਾਂ ਲੋਕਾਂ ਨੂੰ ਲੋਕਾਂ ਦੇ ਸਾਹਮਣੇ ਲਿਆਂਦਾ ਜਾਊਗਾ, ਤੇ ਉਹਦੇ ਚ ਸ਼ਾਇਦ ਅਸੀਂ ਕੈਪਟਨ ਸਾਹਿਬ ਦਾ ਧੰਨਵਾਦ
रिपोर्ट पेश होगी, रिपोर्ट तो बाद ट्रायल होगा, ट्रायल तो बाद केड़े केड़े फैसले होंगे। 2022 का इस सारे मुद्दे नाल कनेक्शन है किन्ना है, इस दी टाइमिंग की है, सवाल अकाली दल भी पूछ रहा। वापस आ रहे एक बार थोड़ा स्वागत करते हैं। बड़ा सवाल एक पूछ रहे हैं अभी कोटपुरा गोलीकांड की जांच ली बनी नवी एसआईटी की रिपोर्ट का राजनीति नाल की कनेक्शन है। हाँ मिस्टर पुलर बोलो। मैं एक तो क्लेयर साहब नूं कहना चाहुंदा कि मीडिया तो तीसरी अख ते जमहूरीयत का चौथा पिलर असी कहने आ। मीडिया ते सवाल अगर कितने गलती होवे, सवाल हर चीज ते जमहूरीयत दे विच चक्कण दा हक है। चलो मीडिया अपनी ड्यूटी कर रहा, और जिथों तक चहल साहब ने गल की वादियां दी, अमरिंदर सिंह साहब के वादियां की जिहड़ी पूर्ति है उहदे ते ते पंजाब सारा गद गद होया बैठा, बागो बाग होए बैठे है। 2500 रुपया अनएम्पलॉयमेंट भत्ता मिलन लग गया, 55,000 रुपया शगन स्कीम हो गई, बसा च बंदे बीबियां सारिया का किराया फ्री हो गया, और समार्ट स्कूल देखो आने वाले दिनों च साडी पार्टी स्पैशल ड्राइव चला रही है कि समार्ट स्कूलों के दर्शन जिन्होंने नहीं होए उन्होंने भी करा दीए। तो वो और नशा तो कितने लभ ही नहीं रहा पंजाब दे विच। देखो कि किसी बेचारे कुकी फीम समैक चिट्टे की लोड़ पै जाए तो के पी जी 100-100 किलोमीटर जाना पैंदा, तुसीं हैरान होवोगे। सो ये गल्लां राणा साहब मतलब कभी CBI नूं जांच चलेगी, कभी सिट फॉरमुलेट होगी, कभी स्क्रैप डाउन हो गया, कभी नवी सिट फॉरमुलेट होगी। और सरदार प्रताप सिंह बाजवा, कैप्टन अमरिंदर सिंह राजा वड़िंग और एक तुहाडा होर लीडर, उन्हां दी ते ट्रोलिंग हो रही सोशल मीडिया से, चार बंदियां दे नां लै लैके, ਵੱਡੇ ਬਾਦਲ ਸਾਹਿਬ ਦਾ, ਸੁਖਬੀਰ ਸਿੰਘ ਬਾਦਲ ਹੋਰਾਂ ਦਾ, ਸਰਦਾਰਨੀ ਹਰਸਿਮਰਤ ਕੌਰ ਬਾਦਲ ਸਾਹਿਬਾਂ ਦਾ, ਵਿਕਰਮ ਸਿੰਘ ਮਜੀਠੀਆ ਹੋਰਾਂ ਦਾ, ਕਿ ਇਹਨਾਂ ਨੂੰ ਅੰਦਰ ਕਰ ਦਿਆਂਗੇ, ਉਹ ਸਾਰੇ ਵਾਅਦੇ ਕਿੱਥੇ ਗਏ? ਸੋ ਇਹ ਮਤਲਬ ਯੂ ਆਰ ਆਲਸੋ ਵਾਈਪਿੰਗ ਆਊਟ ਦਾ ਟੀਅਰਸ। ਆਹ ਹੁਣ ਮਹੀਨੇ 3-4 ਰਹਿ ਗਏ ਤੁਹਾਡੇ ਕੋਲੇ, ਅਗਰ ਬਾਦਲ ਸਾਹਿਬ ਡਰਾਮਾ ਕਰ ਰਿਹਾ ਤਾਂ ਆਇਡੈਂਟੀਕਲੀ ਕਾਂਗਰਸ ਇਜ਼ ਡੂਇੰਗ ਦਾ ਸੇਮ ਡਰਾਮਾ। ਤੁਸੀਂ ਵਕੀਲ ਹੋ, ਮੈਨੂੰ ਇੱਕ ਚੀਜ਼ ਸਮਝਾਓ ਸਰ, ਮੈਂ ਸਾਰਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਸਾਰੇ ਬੜੇ ਸਿਆਣੇ ਹੋ, ਮੈਂ ਤਾਂ ਇਹ ਸਿੱਖ ਰਿਹਾ ਵੀ ਸਵਾਲ ਕਿਹੜੇ ਹੋਣੇ ਚਾਹੀਦੇ ਆ। ਪੁੱਲਰ ਸਾਹਿਬ, SIT ਨੇ ਜਿਹੜੇ ਸੰਮਨ ਕੀਤੇ ਆ, ਉਹ ਸੰਮਨ ਦੇ ਵਿੱਚ SIT ਨੇ ਕੋਈ ਲੂਪ ਹੋਲ ਰੱਖਤਾ? ਉਹ ਸਿੱਧਾ ਇਹ ਕਿਉਂ ਨਹੀਂ ਕਹਿ ਸਕਦੇ ਸੀ ਅਸੀਂ ਤੁਹਾਡੇ ਕੋਲੇ ਆ ਰਹੇ ਹਾਂ, ਦੱਸੋ ਆ ਜਾਈਏ, ਕਿੱਥੇ ਮਿਲੋਗੇ ਤੁਸੀਂ? ਦੇਖੋ KPG ਜਿਹੜਾ ਇਹ CR ਕ੍ਰਿਮੀਨਲ ਪ੍ਰੋਸੀਜਰ ਕੋਡ ਹੈਗਾ ਨਾ, ਜਾਂ ਜਿਹਦੇ ਅਕੋਰਡਿੰਗਲੀ ਵੀ ਸੰਮਨ ਜਾਂਦਾ, ਤਾਂ ਸੰਮਨਿੰਗ ਦਾ ਇੱਕ ਤਰੀਕਾ ਆ। ਅਦਾਲਤ ਨੇ ਔਰ ਪੁਲਿਸ ਜਿਹੜਾ ਸਿਸਟਮ ਪੁਲਿਸਿੰਗ ਆ, ਉਹਨਾਂ ਨੇ ਨੋਰਮਸ ਦੇ ਅਕੋਰਡਿੰਗਲੀ ਹੀ ਚੱਲਣਾ ਆ। ਤਾਂ ਉਹਦਾ ਤਰੀਕਾ ਇਹ ਆ ਕਿ ਇੱਕ ਬੰਦੇ ਨੂੰ ਕੰਸਰਨ ਧਾਰਾ ਦੇ ਤਹਿਤ ਸੰਮਨ ਕੀਤਾ ਜਾਊਗਾ। ਸਮਨ ਦਾ ਮਤਲਬ ਕੀ ਆ? ਟੂ ਕਾਲ ਅਪਾਉਨ, ਕਿ SIT ਨੇ ਚਾਹੇ KP ਸਿੰਘ ਨੂੰ ਚਾਹੇ ਬਾਲ ਸਾਹਿਬ ਨੂੰ ਸਮਨ ਕਰਤਾ ਕਿ ਯੂ ਹੈਵ ਟੂ ਪ੍ਰੈਜੈਂਟ ਔਨ ਸੋ ਐਂਡ ਸੋ ਡੇਟ ਐਟ ਦਿਸ ਵੈਨਿਊ। ਉਸ ਤੋਂ ਅਗਲਾ ਸਟੈਪ ਆ ਕਿ ਅਗਰ ਬਾਲ ਸਾਹਿਬ ਨੇ ਹੁਣ ਕਿਹਾ ਤਾਂ ਮੈਂ ਆ ਨਹੀਂ ਸਕਦਾ, ਤਾਂ ਸਿੱਟ ਜਿਹੜੀ ਹੈਗੀ ਹੈ ਇਮੀਡੀਏਟਲੀ, ਬਜਾਏ ਇਹਦੇ ਕਿ 16 ਤਰੀਕ ਤੱਕ ਜਾਣਾ ਚਾਹੇ ਸਾਹਿਬ, ਮੈਂ ਬੇਨਤੀ ਕਰੂੰਗਾ ਕਿ ਇਹ ਸਿੱਟ ਦੇ ਇੰਚਾਰਜ ਦੇ ਧਿਆਨ ਚ ਲਿਆਓ ਕਿ ਤੁਹਾਨੂੰ ਐਡਵਾਂਸ ਪਤਾ ਲੱਗ ਗਿਆ ਨਾ, ਤਾਂ ਤੁਸੀਂ ਦੁਬਾਰਾ ਬੇਨਤੀ ਕਰੋ ਕਿ ਬਾਲ ਸਾਹਿਬ ਕੋਈ ਗੱਲ ਨਹੀਂ, ਅਸੀਂ 16 ਤਰੀਕ ਨੂੰ ਤੁਹਾਡੇ ਕੋਲ ਆ ਜਾਂਦੇ ਹਾਂ। ਅਦਰਵਾਈਜ਼ ਜਿਵੇਂ ਪ੍ਰੋਫੈਸਰ ਸਾਹਿਬ ਨੇ ਕਿਹਾ ਵਾ, ਉਹ 3 ਮੋਡਿਊਲ ਚੱਲਣਗੇ, ਪਹਿਲੀ ਵਾਰੀ, ਦੂਜੀ ਵਾਰੀ ਉਹ ਕਹਿਣਗੇ ਜੇ ਅਸੀਂ ਫਿਰ ਨਹੀਂ ਠੀਕ, ਤੀਸਰੀ ਵਾਰੀ ਕਹਿਣਗੇ ਅਸੀਂ ਤੁਹਾਡੇ ਕੋਲ ਆ ਜਾਂਦੇ ਹਾਂ, ਤਾਂ ਇਟ ਵਿਲ ਟੇਕ 1 ਮੰਥ। ਨਹੀਂ, ਮੈਂ ਇਹੀ ਸਵਾਲ ਕੀਤਾ ਸੀਗਾ ਮਿਸਟਰ ਕਲੇਅਰ ਨੂੰ, ਮਿਸਟਰ ਕਲੇਅਰ ਇਸ ਸਵਾਲ ਤੇ ਮੇਰੇ ਨਾਲ ਸਹਿਮਤ ਹੀ ਨਹੀਂ ਹੈਗੇ, ਕਹਿੰਦੇ ਤੁਸੀਂ ਆਪਦੇ ਤਰੀਕੇ ਨਾਲ ਚਲਾਉਣਾ ਚਾਹ ਰਹੇ ਹੋ। ਮੈਂ ਇਹ ਤਾਂ ਸਵਾਲ ਕੀਤਾ ਸੀ ਸਰ, ਮੈਂ ਸਮਝਣਾ ਚਾਹੁੰਦਾ ਨਾ ਕੀ ਹੁੰਦਾ ਪ੍ਰੋਸੀਜਰ, ਕੀ ਹੁੰਦਾ ਪ੍ਰੋਸੀਜਰ? ਇਹੀ ਆ ਜੀ ਕਿ ਸਮਨਿੰਗ, ਕਿ ਤੁਹਾਨੂੰ ਕਾਲ ਅਪਾਉਣ ਕੀਤਾ ਗਿਆ, ਇਧਰ ਤੁਸੀਂ ਆ ਜਾਓਗੇ ਔਰ ਤੁਸੀਂ ਐਗਜ਼ੈਂਪਟ ਕਰ ਦੋਗੇ। ਜੇਕਰ ਐਗਜ਼ੈਂਪਟ ਕਰੋਗੇ ਤਾਂ ਤੁਹਾਨੂੰ ਐਗਜ਼ੈਂਪਸ਼ਨ ਦੀ, ਜਿਵੇਂ ਬਾਦਲ ਸਾਹਿਬ ਨੇ ਉਹਨੂੰ ਐਗਜ਼ੈਂਪਸ਼ਨ ਐਪਲੀਕੇਸ਼ਨ ਕਹਿ ਲਓ, ਉਹਨੂੰ ਇੱਕ ਜਿਹੜਾ ਰਿਪਲਾਈ ਕਹਿ ਲਓ, ਤਾਂ ਉਹਦੇ ਬਜਾਏ ਵਿਦਆਊਟ ਹੈਵਿੰਗ ਅ ਡਿਲੇ ਜਾਂ ਵੇਟ ਕਰਨ ਦੀ ਬਜਾਏ, ਸਿੱਟ ਨੂੰ ਚਾਹੀਦਾ ਕਿ ਇਮੀਡੀਏਟਲੀ ਇੱਕ ਲੈਟਰ ਜਾਰੀ ਕਰਨ ਕਿ ਬਾਦਲ ਸਾਹਿਬ ਕੋਈ ਗੱਲ ਨਹੀਂ, ਅਸੀਂ ਫਾਰਮ ਹਾਊਸ ਤੇ ਆ ਰਹੇ ਹਾਂ, ਤੁਸੀਂ ਯੂ ਮਸਟ ਗੈਟ ਰੈਡੀ ਐਂਡ ਵੀ ਵਿਲ ਸਿੱਟ ਅਕ੍ਰੋਸ ਦਾ ਟੇਬਲ ਐਂਡ ਹੈਵ ਇਨਕੁਆਇਰ। ਠੀਕ ਹੈ, ਪ੍ਰੋਫੈਸਰ ਮਨਜੀਤ ਸਿੰਘ, ਜੋ ਮਿਸਟਰ ਭੁੱਲਰ ਕਹਿ ਰਹੇ ਆ ਇਹ ਲੀਗਲੀ ਸਾਨੂੰ ਪੁਆਇੰਟ ਦੱਸ ਰਹੇ ਆ, ਕਲੀਅਰ ਸਾਹਿਬ ਵੀ ਮੇਰਾ ਖਿਆਲ ਸਹਿਮਤ ਹੋਣਗੇ ਇਸ ਨਾਲ, SIT ਨੂੰ ਸਮਾਂ ਬਚਾਉਣ ਦੇ ਲਈ ਇਹ ਸਭ ਕੁਝ ਕਰਨਾ ਚਾਹੀਦਾ ਹੁਣ? ਦੇਖੋ, SIT ਉਹ ਹੀ ਕਰੂਗੀ ਜੋ ਰਾਜਨੀਤਿਕ ਲੋਕ ਉਹਨਾਂ ਤੋਂ ਕਰਵਾਉਣ। ਇੰਜੀ ਹੋਇਆ ਤੇ ਹੁਣ ਵੀ ਇੰਜ ਹੋਊਗਾ। ਇਹ ਦੇਖਣ ਨੂੰ ਬੜਾ ਇੰਜ ਲੱਗਦਾ ਕਿ ਬੜਾ ਨਿਊਟਰਲ ਉਸ ਕਿਸਮ ਦਾ, ਇੱਕ ਬੜਾ ਰੈਸ਼ਨਲ, ਬਹੁਤ ਹੀ ਕਾਨੂੰਨ ਦੇ ਐਨ ਕੱਲੇ ਕੱਲੇ ਪੁਰਜੇ ਦੇ ਮੁਤਾਬਕ ਸਾਰਾ ਕੁਝ ਚੱਲਦਾ। ਅਸਲੀਅਤ ਆਪਾਂ ਧਰਾਤਲ ਤੇ ਸਾਰਾ ਕੁਝ ਜਾਣਦੇ ਹਾਂ। ਜੇ ਇੰਨੀਆਂ ਹੀ ਇਹ ਸਿੱਟ ਇੰਡੀਪੈਂਡੈਂਟ ਹੁੰਦੀਆਂ ਤੇ 6-6.5 ਸਾਲ ਨਾ ਲੱਗਦੇ, ਪਹਿਲਾਂ ਵੀ 1.5 ਸਾਲ ਲੱਗਿਆ ਤੇ ਹੁਣ 4.5 ਸਾਲ ਫਿਰ ਲੱਗ ਗਏ।
ਇਸੇ ਕਰਕੇ ਲੋਕਾਂ ਦੀ ਜਿਹੜੀ ਧਾਰਨਾ ਬਣੀ ਆ ਉਹ ਇਹ ਬਣੀ ਆ ਕਿ ਇਹਦੇ 'ਚ ਜ਼ਿਆਦਾ ਰਾਜਨੀਤੀ ਆ ਘੱਟ ਇਨਸਾਫ ਹੈਗਾ। ਹੁਣ ਵੀ ਜਿਸ ਤਰ੍ਹਾਂ ਤੁਸੀਂ ਪਹਿਲਾ ਸਵਾਲ ਕੀਤਾ ਸੀਗਾ ਕਿ ਜੇ ਬਾਦਲ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦਾ ਸਿੱਧਾ ਅਖਬਾਰਾਂ 'ਚ ਨਾ ਜਾਂਦਾ, ਦੇਖੋ ਜੀ ਅੱਜ ਵੱਡੀਆਂ ਹੈਡਲਾਈਨਸ ਲੱਗੀਆਂ ਆ ਵਰਨੈਕੂਲਰ ਪੇਪਰ ਦੇ ਵਿੱਚ, ਪਹਿਲੀ ਟੌਪ ਦੀ ਖਬਰ ਕਿ ਬੁਲਾ ਲਿਆ, ਇਉਂ ਲੱਗਦਾ ਜਿਵੇਂ ਜੇਲ੍ਹ 'ਚ ਸੁੱਟ ਕੇ ਢਾ ਲਿਆ ਹੋਵੇ ਕਿਸੇ ਨੂੰ। ਮੈਂ ਗੱਲ ਅਸਲ 'ਚ ਕੁਛ ਵੀ ਨਹੀਂ ਹੈ, ਇਹ 2 ਕੁ ਦਿਨ ਬਾਅਦ ਫਿਰ ਇੱਕ ਖਬਰ ਲੱਗੂਗੀ, ਹੁਣ ਜੀ ਉਹਨਾਂ ਦੇ ਘਰ ਜਾ ਰਹੇ ਆ ਉਹ ਵੀ ਇੱਕ ਹੈਡਲਾਈਨ ਹੋ ਜੂਗੀ, ਫਿਰ ਜੀ ਉੱਥੇ ਗੱਲਬਾਤ ਹੋ ਗਈ ਆ ਫਿਰ ਇੱਕ ਹੈਡਲਾਈਨ ਲੱਗੂਗੀ। ਇਹ ਕਰਦਿਆਂ ਕਰਾਉਂਦਿਆਂ ਮੈਨੂੰ ਚਾਲ ਸਾਹਿਬ ਦੇ ਬੜੇ ਇਮਾਨਦਾਰ ਯੰਗ ਬੰਦੇ ਆ ਥੋੜ੍ਹੀ ਜਿਹੀ ਦੇਖੋ ਸੱਚਾਈ ਦੇ ਨਾਲ ਚੱਲਦੇ, ਉਹ ਠੀਕ ਕਹਿੰਦੇ ਕਿ ਇੰਨਾ ਕੁ ਕੁਛ ਹੋਣ ਦੇ ਨਾਲ ਅਸੀਂ ਪਿੰਡਾਂ 'ਚ ਜਾਣ ਜੋਗੇ ਹੋ ਗਏ ਹਾਂ, ਨਹੀਂ ਤੇ ਸਾਡਾ ਕੰਮ ਤੇ ਤਾਂ ਹੀ ਕਾਂਗਰਸ ਦੇ ਵਿੱਚ ਇੰਨਾ ਵਾਪ ਰੋਲਾ ਸੀਗਾ। ਸਰ ਮੈਂ ਸਵਾਲ ਪ੍ਰਸਮਜੀਤ ਮੈਂ ਸਵਾਲ ਹੀ ਕੀਤਾ ਸੀਗਾ ਬਾਦਲ ਦੀ ਪੇਸ਼ੀ ਨਾਲ ਕੀ ਹੋਊਗਾ, ਇਹੀ ਹੋਊਗਾ ਕਾਂਗਰਸੀ ਮੂੰਹ ਦਿਖਾਉਣ ਜੋਗੇ ਹੋ ਗਏ, ਬਸ ਇਸ ਤੋਂ ਇਲਾਵਾ ਕੁਛ ਨਹੀਂ। ਹਰਿਆਣੇ ਦਾ ਪਿੰਡ ਆ ਸ਼ਾਇਦ ਕਿ ਉੱਥੇ ਹਾਲਾਤ ਇਹ ਆ ਕਿ ਉਹ ਨਹੀਂ ਵੜਨ ਦਿੰਦੇ, ਨਹੀਂ ਲੋਕਾਂ ਨੇ ਆਪਣਾ ਮਤਲਬ ਐਮਐਲਏਆਂ ਨੂੰ ਕਹਿ ਦਿੱਤਾ ਅਸੀਂ ਤੁਹਾਨੂੰ ਵੜ ਨਹੀਂ ਦੇਣਾ ਇਸ ਕਿਸਮ ਦਾ। ਇਸ ਵਾਰ ਜਦੋਂ ਕੰਪੇਨ ਹੋਊਗੀ ਉਹ ਪੁਰਾਣੇ ਸਟਾਈਲ ਦੀ ਕੰਪੇਨ ਨਹੀਂ ਹੋਊਗੀ ਕਿ ਜੋ ਮਰਜ਼ੀ ਧੜਾ ਧੜ ਆਪਣੀਆਂ ਜਿਪਸੀਆਂ ਆਈਆਂ ਹਲਿਆ ਹਲਿਆ ਕਰਕੇ ਲੋਕ ਸਵਾਲ ਕਰਨਗੇ, ਰੋਕਣਗੇ, ਪੁੱਛਣਗੇ ਇਸ ਕਿਸਮ ਦਾ। ਤੇ ਔਰ ਇਸ ਗੱਲ ਦਾ ਮੇਰਾ ਖਿਆਲ ਅਹਿਸਾਸ ਕਾਂਗਰਸ ਨੂੰ ਹੈਗਾ ਆ, ਖਾਸ ਕਰਕੇ ਕਿਉਂਕਿ ਰੂਲਿੰਗ ਤੋਂ ਸਭ ਤੋਂ ਜ਼ਿਆਦਾ ਸਵਾਲ ਹੋਣਗੇ, ਵਿਰੋਧੀਆਂ ਤੋਂ ਤੇ ਚਲੋ ਸੈਕਿੰਡ ਨੰਬਰ ਤੇ ਹੋਣਗੇ, ਤੇ ਉਹ ਉਹਦੀ ਤਿਆਰੀ ਕਰ ਰਿਹਾ ਕਿ ਆਪਾਂ ਲੋਕਾਂ ਵਿੱਚ ਜਾ ਕੇ ਜਦੋਂ ਆਪਣਾ ਪਿਓ ਤੜਾ ਲੈਣਾ ਗੱਲ ਕਹਿਣੀ ਆ ਤੇ ਉਹਦੇ ਲਈ ਅਸੀਂ ਕੀ ਤਿਆਰੀ ਕਰਕੇ ਜਾਈਏ। ਬਸ ਇਹ ਤੋਂ ਵੱਧ ਇਨਸਾਫ ਦਾ ਕੀ ਹੋਊ ਕੀ ਨਹੀਂ ਹੋਊ ਉਹ ਅਜੇ ਫਿਊਚਰ ਦੇ ਵਿੱਚ ਹੈਗਾ। ਰਾਣਾ ਚਹਿਲ, ਪ੍ਰਸਮ ਮਜੀਤ ਸਿੰਘ ਨੇ ਜਿਹੜੀ ਗੱਲ ਕੀ ਹੈ, ਮੈਨੂੰ ਲੱਗਦਾ ਅੰਦਰੋਂ ਤੁਸੀਂ ਇਤਫਾਕ ਰੱਖੋਗੇ, ਬਾਹਰੋਂ ਸ਼ਾਇਦ ਨਾ ਰੱਖੋ, 2022 ਲਈ ਇੱਕ ਪਲੇਟਫਾਰਮ ਤਿਆਰ ਕੀਤਾ ਜਾ ਰਿਹਾ, ਇਸ ਤੋਂ ਇਲਾਵਾ ਕੁਛ ਨਹੀਂ। ਕੇਪੀ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ, ਇਸ ਮੁੱਦੇ ਨੂੰ ਲੈ ਕੇ, ਗੁਰੂ ਦੇ ਮੁੱਦੇ ਨੂੰ ਲੈ ਕੇ ਅਸੀਂ ਹਮੇਸ਼ਾ ਇਹੀ ਗੱਲ ਕਹੀ ਆ ਵੀ ਜਿਹੜੇ ਦੋਸ਼ੀ ਆ, ਪੰਜਾਬ ਦੇ ਲੋਕਾਂ ਨੂੰ ਪਤਾ ਡੀਜੀਪੀ ਕੌਣ ਸੀ, ਹੋਮ ਮਿਨਿਸਟਰ ਕੌਣ ਸੀ, ਗੋਲੀ ਕਿਹਨੇ ਚਲਵਾਈ, ਕਿਹਦੇ ਕਹਿਣ ਤੇ ਚੱਲੀ, ਉਹਦੇ ਪਿੱਛੇ ਰੀਜ਼ਨ ਕੀ ਰਿਹਾ, ਸਰਸੇ ਵਾਲੇ ਦਾ ਰਿਹਾ, ਉਹ ਸਭ ਨੂੰ ਪਤਾ। ਇੱਕ ਹੁੰਦਾ ਬੰਦਾ ਕਹਿ ਦਿੰਦਾ ਵੀ ਜਿਹੜੀ ਸਕਰੀਨ ਪਲੇ ਹੁੰਦਾ ਲੋਕਾਂ ਨੂੰ ਸਭ ਪਤਾ, ਹੁਣ ਸਟੋਰੀ ਉਹਦੇ 'ਚ ਕੀ ਆ, ਉਹ ਜਿਹੜੀ ਸਿੱਟ ਬਣਾਈ ਆ ਉਹਨੇ ਆਪਦੀ ਸਟੋਰੀ ਜਾ ਕੇ ਗਾਂਹ ਦੱਸਣੀ ਆ। ਜੋ ਦੋਸ਼ੀ ਆ ਦੇਣੀਆਂ ਸਜ਼ਾਵਾਂ ਕੋਰਟ ਨੇ ਆਪਦੇ ਹਿਸਾਬ ਨਾਲ, ਪਰ ਜੋ ਦੋਸ਼ੀ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਟ੍ਰਾਇਲ ਦੇ ਵਿੱਚ ਲਿਆ ਕੇ ਉਹਨਾਂ ਦੇ ਬਿਆਨ ਕਰਵਾਏ ਜਾਣ। ਦੂਸਰੀ ਗੱਲ ਪ੍ਰੋਫੈਸਰ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਸ ਚੀਜ਼ ਦੇ ਵਿੱਚ ਅਸੀਂ ਬੜੀ ਇਮਾਨਦਾਰੀ ਨਾਲ ਅਸੀਂ ਆਪਦੇ ਇੰਡੀਵਿਜੁਅਲ ਲੈਵਲ ਦੇ ਉੱਪਰ ਗੱਲਾਂ ਕੀਤੀਆਂ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਕੋਈ ਪਿੰਡਾਂ ਦੇ ਵਿੱਚ ਜਾਣ ਦੀ ਗੱਲ ਨਹੀਂ ਹੈ, ਗੁਰੂ ਨਾਲ ਵਾਅਦਾ, ਜੇ ਅਸੀਂ ਗੁਰੂ ਨਾਲ ਕੀਤਾ ਵਾਅਦਾ ਨਾ ਪਗਾ ਸਕੇ ਤਾਂ ਲੱਖ ਲਾਣਤਾਂ ਇਹਦੀਆਂ ਸਾਡੀਆਂ ਸਿਆਸਤਾਂ ਕਰਨ ਤੇ, ਫਿਰ ਤਾਂ ਜੇ ਜੇ ਬਾਦਲ ਵਾਲੇ ਹੋ ਗਏ ਉਹੀ ਜੀ ਕਾਂਗਰਸ ਪਾਰਟੀ ਹੋ ਗਈ। ਕਿਉਂਕਿ ਜਿਸ ਤਰ੍ਹਾਂ ਭਾਜਪਾ ਨੂੰ ਸਵਾਲ ਕੀਤੇ ਜਾ ਰਹੇ ਆ ਇਸ ਵੇਲੇ ਖੇਤੀ ਕਾਨੂੰਨਾਂ ਨੂੰ ਲੈ ਕੇ, ਇਹੀ ਸਵਾਲ ਪਹਿਲਾਂ ਕਾਂਗਰਸ ਨੂੰ ਹੋਣਗੇ, ਉਸ ਤੋਂ ਬਾਅਦ ਜਿਨ੍ਹਾਂ ਨੇ ਬੇਅਦਬੀ ਕਰਵਾਈ ਆ ਉਹਨਾਂ ਨੂੰ ਹੋਣਗੇ। ਸੋ ਅਸੀਂ ਇੱਕੋ ਗੱਲ ਕੈਪਟਨ ਸਾਹਿਬ ਨੂੰ ਕਹਿੰਦੇ ਆ, ਭਾਈ ਜਿਹੜੇ ਦੋਸ਼ੀ ਆ ਇਹਨਾਂ ਦੇ ਤੁਹਾਨੂੰ ਪਤਾ ਸੀ, ਤੁਸੀਂ ਇਹ ਸਾਰੀਆਂ ਗੱਲਾਂ ਕਹੀਆਂ, ਜੇ ਅੱਜ ਤੁਸੀਂ ਇਸ ਚੀਜ਼ ਨੂੰ ਦਰਕਿਨਾਰ ਕਰਦੇ ਹੋ ਕੈਪਟਨ ਸਾਹਿਬ ਨੇ ਸੁਣ ਚੁੱਕੀ ਸੀ ਕਾਂਗਰਸ ਦੀ ਗੱਲ ਹੀ ਹੈ ਨੀ ਉਹ। ਬਿਲਕੁਲ, ਮੈਂ ਤਾਂ ਹਮੇਸ਼ਾ ਹੀ ਕਹਿਣਾ, ਮੈਂ ਤਾਂ ਹਮੇਸ਼ਾ ਇਹ ਗੱਲ ਕਹੀ ਆ, ਕੇਪੀ ਸਾਹਿਬ ਔਨ ਰਿਕਾਰਡ ਉਸ ਜਗ੍ਹਾ ਦੇ ਉੱਪਰ ਜਦੋਂ ਇਹ ਗੱਲ ਚੱਲੀ ਤਾਂ ਮਾਝੇ ਦਾ ਇੱਕ MLA ਸੀਗਾ ਜਿਹਨੇ ਕੈਪਟਨ ਸਾਹਿਬ ਦੇ ਹੱਥ ਦੇ ਵਿੱਚ ਲਿਆ ਕੇ ਗੁਟਕਾ ਦੇਤਾ ਤੇ ਸਡਨਲੀ ਐਵਰੀਬਡੀ ਸ਼ੌਕਡ, ਜਿਹੜੇ ਨਾਲ ਬੈਠੇ ਸੀ ਵੀ ਆਹ ਕੀ ਗੱਲ ਆ। ਪਰ ਚਲੋ ਠੀਕ ਆ, ਕੈਪਟਨ ਸਾਹਿਬ ਦੀ ਇਮਾਨਦਾਰੀ ਸੀ ਉਸ ਵੇਲੇ, ਅਸੀਂ ਇਹ ਕਹਿੰਦੇ ਵੀ ਸਜ਼ਾ ਮਿਲਣੀ ਚਾਹੀਦੀ ਸੀ, ਤਾਂ ਹੀ ਉਹਨਾਂ ਨੇ, ਜੇ ਬੰਦਾ ਸਾਫ਼ ਹੁੰਦਾ ਤਾਂ ਹੀ ਉਹ ਗੁਟਕਾ ਸਾਹਿਬ ਪਾ ਲਿਆ। ਚਲੋ ਮੈਂ ਰਾਣਾ ਸਾਹਿਬ, ਤੁਸੀਂ ਸੋਹਣੀ ਤੁਹਾਡੀ ਸਰਕਾਰ ਬਣਾਈ ਆ ਤੇ ਉਸੇ ਸਰਕਾਰ ਦੇ ਆਨੰਦ ਮਾਣੇ ਆ ਤੁਸੀਂ ਸਾਰਿਆਂ ਨੇ। ਉਹ ਗੁਟਕਾ ਸਾਹਿਬ ਕਿਤਾਬ ਨਾ ਕਹੋ, ਉਹਨੂੰ ਮੁਕੱਦਸ ਦੇਣ ਆ ਸਾਡੇ ਗੁਰੂ ਸਾਹਿਬ ਦੀ, ਉਸੇ ਸਾਹ ਨਹੀਂ, ਉਸੇ ਸਾਹ ਨਹੀਂ ਜਿਹੜਾ ਹੈਗਾ ਤੁਹਾਡੀ ਸਰਕਾਰ ਬਣਾਈ ਆ। ਮਨਿੰਦਰ ਭੁੱਲਰ, ਮਨਿੰਦਰ ਭੁੱਲਰ, ਮਨਿੰਦਰ ਭੁੱਲਰ, ਆਪਾਂ ਹੋਰ ਪਾਸੇ ਨੂੰ ਡਿਬੇਟ ਲੈ ਕੇ ਜਾ ਰਹੇ ਹਾਂ।
ਜਿਹੜੀ ਇੱਕ ਗੱਲ ਸੁਣ ਲਓ, ਮੈਂ ਕਿਤਾਬ ਨਹੀਂ ਆਖਿਆ, ਪਤਾ ਨਹੀਂ ਤੁਹਾਡੇ ਆਮ ਆਦਮੀ ਵਾਲਿਆਂ ਨੂੰ ਗੱਲਾਂ ਐਵੇਂ ਬੇਵਾਹ ਯਾਦ ਗੱਲਾਂ ਆਉਣ ਰਿਕਾਰਡ ਮੈਂ ਕਿਤੇ ਮੈਂ ਆਖਿਆ ਤੜੀ ਦੇ ਵਿੱਚ ਫੁਟਕਾ ਸਾ ਫੁਟਕਾ ਸਾ सियाने बनो सियाने बनो सियाने बनो लोग सुनते पे है लोग सुनते पे सियाने बनो कृपा करके ठीक ठीक मैं छोटा ब्रेक लेके वापस आ रहा मिस्टर भुल्लर प्लीज वेट वेट एक मैं छोटा ब्रेक लेके वापस आऊंगा ब्रेक तो बाद वापस आवेंगे आखिरी हिस्से में सुनवांगे मिस्टर बादल की पेशी नाल की होगा मिस्टर बादल कदों पेश होणगे 2022 नाल इसका की कनैक्शन हैगा तीन मैंबरी कमेटी जी कांग्रेस की बनाई है हाईकमान के कोले रिपोर्ट पेश हो चुकी है उन्होंने ये की लिंक हैगा सारे सवाल असं कर रहे हैं नवी SIT के सदे तो मिस्टर बादल को किसने रोकया उन्होंने बीमारी का हवाला दिता उससे भी पॉलिटिक्स हो रही है वापस आ गया एक और फिर थोड़ा स्वागत करते हैं तो वड्डा सवाल एको पुछ रहे हैं कोटपुरा गोलीकांड की जांच बनी नवी SIT रिपोर्ट का राजनीति नाल की कनेक्शन है हाँ मिस्टर क्लेयर की कहना चाह रहे तुसी एपी जी तुसी ना एक चीज बड़े ध्यान नाल देखो कांग्रेस के लीडर बयान की देंदे हैं बेअदबी का इंसाफ नहीं प्रताप बाजवा की स्टेटमेंट चक लो सुखी रंधावे की चक लो बादलों नूं अंदर दे दो जी इन्हों का मुलजम फड़न च कोई नहीं इन्होंने अपने मन दे विच डिसाइड कर लिया कि बादलों नूं अंदर देना फिर लोगों के जाना दूजी वड्डी गल ਇਹ ਅੱਜ ਕਹਿੰਦੇ ਜਿਹੜਾ ਗੁਰੂ ਦਾ ਨਾ ਹੋਇਆ ਮੈਂ ਗੱਲ ਕਹਿੰਦਾ ਕਿ ਬੇਅਦਬੀ ਦੀ ਤੁਸੀਂ ਉੱਥੇ ਗੁਟਕਾ ਸਾਹਿਬ ਚੱਕ ਕੇ ਬੇਅਦਬੀ ਦਾ ਇਨਸਾਫ ਦਿਵਾਉਣ ਦੀ ਤਾਂ ਗੱਲ ਕੀਤੀ ਨਾਲ ਜਿਹੜੀਆਂ ਬਾਕੀ ਗੱਲਾਂ ਕੀਤੀਆਂ ਪੂਰਨ ਕਰਜ਼ਾ ਮਾਫੀ ਦਿੱਤੀ ਉਹ ਹੋ ਗਈ ਪੂਰੀ ਉਹਦੇ ਨਾਲ ਗੁਰੂ ਵਾਲੇ ਹੋ ਗਏ ਪੰਜਾਬ ਨਸ਼ਾ ਮੁਕਤ ਬਣਾਤਾ ਗੁਰੂ ਵਾਲੇ ਹੋ ਗਏ ਘਰ ਘਰ ਨੌਕਰੀ ਦੇ ਦਿੱਤੀ ਗੁਰੂ ਵਾਲੇ ਹੋ ਗਏ ਸੋ ਕਿਤੇ ਨਾ ਕਿਤੇ ਅੱਜ ਜਿਹੜਾ ਤੁਸੀਂ ਨਵੀਂ ਚੀਜ਼ ਕਹਿਤੀ ਕਿ ਜੀ ਕੈਪਟਨ ਦੀ ਸੌਂ ਸੀ ਅਸੀਂ ਤਾਂ ਸਾਰੇ ਬਰੀਆਂ ਨਾ ਜਿਨ੍ਹਾਂ ਨੇ ਪਿੱਛੇ ਜਕਾਰਾ ਛੱਡਿਆ ਹੱਥ ਖੜੇ ਕੀਤੇ ਉਹ ਸਾਰੇ ਹੀ ਓਡੇ ਵੱਡੇ ਉਹਦੇ ਚ ਸ਼ਾਮਲ ਨੇ ਔਰ ਉਸ ਗੁਰੂ ਦੇ ਮੁਲਜ਼ਮ ਨੇ ਔਰ ਦੂਸਰੀ ਵੱਡੀ ਗੱਲ ਬਾਦਲ ਸਾਹਿਬ ਦੇ ਪਹਿਰਾਵੇ ਤੇ ਸਵਾਲ ਚੱਕਣ ਵਾਲੇ ਪਹਿਲਾਂ ਆਪਣੇ ਮੁੱਖ ਮੰਤਰੀ ਦਾ ਆਚਰਣ ਦੇਖਣ ਇੱਕ ਦੇਸੀ ਜੱਟ ਦੇ ਪਹਿਰਾਵੇ ਤੇ ਨਾ ਜਾਓ ਜਿਹੜੇ ISI ਦੇ ਏਜੰਟਾਂ ਨੂੰ ਘਰੇ ਰੱਖਦੇ ਨੇ ਫਰੂਟ ਭੇਜਦੇ ਨੇ ਉਹਨਾਂ ਦਾ ਆਚਰਣ ਦੇਖੋ ਬਾਦਲ ਸਾਹਿਬ ਨਾਲ ਕੰਪੇਅਰ ਨਾ ਕਰੋ ਤੀਜੀ ਵੱਡੀ ਗੱਲ ਮੈਂ ਫੇਰ ਦੁਬਾਰਾ ਕਹਿਣਾ ਕਿ ਬੇਅਦਬੀ ਦੇ ਉੱਤੇ ਰਾਜਨੀਤੀ ਬੰਦ ਕਰੋ ਇਹ ਗੁਰੂ ਦੇ ਬੇਅਦਬੀ ਦਾ ਜਿਹੜਾ ਇਹਦੀ ਇਨਵੈਸਟੀਗੇਸ਼ਨ ਹੈ ਇਹ 'ਚ ਗਲਤ ਬੰਦਾ ਫਸਾਇਆ ਨਹੀਂ ਜਾਣਾ ਜ਼ੋਰ ਲਾ ਲਓ बाकी पुछ के छोरी है एक मिनट मिस्टर चहल इस मामले नार्को टेस्ट होने चाहिए मैं गल कहना जी के हर तरह का टेस्ट होना चाहिए गुरु साहब की बेअदबी की गल अड है ਇਹ ਜਿਹੜਾ ਕੋਟਕਪੂਰਾ ਫਾਇਰਿੰਗ ਵਾਲਾ ਕੇਸ ਹੈ ਜਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਕਰਨੀ ਹੈ ਇਨਵੈਸਟੀਗੇਸ਼ਨ ਕਰੋ ਪਰ ਇਨਵੈਸਟੀਗੇਸ਼ਨ ਫੇਰ ਕਰੋ ਔਰ ਆਪਣੇ ਤੌਰ ਤੇ ਲੋਕਾਂ ਨੂੰ ਕਲੀਨ ਚਿੱਟ ਦਾ ਵੰਡਦੇ ਫਿਰੋ ਜਿਨ੍ਹਾਂ ਇਹਨਾਂ ਦੇ ਮੰਤਰੀ ਵੰਡਦੇ ਨੇ ਠੀਕ ਕੋਟਕਪੂਰਾ ਚ ਨਾਰਕੋ ਕਰ ਰਹੇ ਹੋ ਵੈਲਕਮ ਹੈ ਪਰ ਬੇਅਦਬੀ ਦੇ ਕੇਸ ਚ ਵੀ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਨੇ ਉਹ ਬੰਦਿਆਂ ਦਾ ਨਾਰਕੋ ਕਰੋ ਉਹਨਾਂ ਨੂੰ ਕਲੀਨ ਚਿੱਟ ਕਿਉਂ ਦਿੰਦੇ ਨੇ ਨਵਜੋਤ ਸਿੱਧੂ ਦਿੰਦਾ ਸੁਖੀ ਰਧਾਵਾ ਦਿੰਦਾ ਹੈ ਕਿਉਂ ਕਲੀਨ ਚਿੱਟ ਦਿੰਦਾ ਠੀਕ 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 ਹੈ ਮਿਸਟਰ ਗਿੱਲ ਅਗਰ ਕਿਸੇ ਬੰਦੇ ਦਾ ਉਹਦੇ ਵਿੱਚ ਵੀ ਦੋ ਭਰਾ ਰੁਪਿੰਦਰ ਜਸਵਿੰਦਰ ਦਾ ਨਾਮ ਹੈ ਤਾਂ ਸਰਕਾਰ ਕਿਉਂ ਕਲੀਨ ਚਿੱਟ ਦਿੰਦੀ ਹੈ ਉਹ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਨੇ ਉਹਨਾਂ ਦਾ ਵੀ ਨਾਰਕੋ ਕਰਾਓ ਹਰ ਇੱਕ ਬੰਦੇ ਦਾ ਹਰ ਪੋਸੀਬਲ ਟੈਸਟ ਹੋਣਾ ਚਾਹੀਦਾ ਤਾਂ ਕਿ ਇਨਸਾਫ ਹੋਣਾ ਚਾਹੀਦਾ ਕਲੀਅਰ ਸਾਹਿਬ ਤੁਸੀਂ ਉਹ ਛੱਡੇ ਸੀਗੇ ਬੰਦੇ ਜਿਨ੍ਹਾਂ ਨੂੰ ਫੜਿਆ ਸੀ ਪਹਿਲਾਂ ਜਿਨ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ ਉਹ ਅਦਾਲਤ ਦੇ ਵਿੱਚ ਜਾ ਕੇ ਆਪਣਾ ਨਾਰਕੋ ਟੈਸਟ ਕਰਾਉਣ ਤੋਂ ਮੁੱਕਰ ਗਏ ਸੀ ਅਦਾਲਤ ਨੇ ਫਿਰ ਛੱਡਤੇ ਸੀ ਕਿਉਂਕਿ ਜੇ ਨਾਰਕੋ ਟੈਸਟ ਕਰਾਣਾ ਤਾਂ ਬੰਦੇ ਦੀ ਸਹਿਮਤੀ ਜ਼ਰੂਰੀ ਹੈ ਤੁਹਾਡੀ ਨਜ਼ਰ ਚ ਅੱਜ ਵੀ ਉਹ ਦੋਸ਼ੀ ਹੈ ਮੇਰੀ ਨਜ਼ਰ ਚ ਕੋਈ ਦੋਸ਼ੀ ਨਹੀਂ ਮੈਂ ਕਿਸੇ ਨੂੰ ਬਰੀ ਨਹੀਂ ਕਰਦਾ ਪਰ ਮੈਂ ਇਹ ਗੱਲ ਕਹਿਣਾ ਕਿ ਜੇ ਕਿਸੇ ਤੇ ਇਲਜ਼ਾਮ ਹੈ ਉਹ ਟੈਸਟ ਕਰਾਉਣ ਤੋਂ ਕਿਉਂ ਭਜਦੇ ਨੇ ਤੇ ਕਾਂਗਰਸ ਉਹਨਾਂ ਨੂੰ ਕਲੀਨ ਚਿੱਟ ਕਿਉਂ ਦਿੰਦੀ ਹੈ ਠੀਕ ਹੈ ਮਿਸਟਰ ਕਲੇਅਰ ਇਹ ਨਵੀਂ SIT ਹੈ ਤੁਸੀਂ ਜੱਜਮੈਂਟ ਦਾ ਹਵਾਲਾ ਦਿੱਤਾ ਸੀਗਾ ਇਹ ਜੱਜਮੈਂਟ ਵਿੱਚ ਇਹ ਗੱਲ ਕਹੀ ਹੈ ਨਵੀਂ SIT ਸਿਆਸਤ ਤੋਂ ਪਾਸੇ ਰਹੂਗੀ ਤੁਸੀਂ ਅੱਜ ਵੀ ਇਹਨੂੰ ਸਿਆਸਤ ਤੋਂ ਪ੍ਰੇਰਿਤ ਮੰਨਦੇ ਹੋ ਨਵੀਂ SIT ਨੂੰ ਕੇਪੀ ਜੀ ਤੁਸੀਂ ਨਾ ਗੱਲ ਨੂੰ ਸਮਝੋ ਸਿਆਸਤ ਤੋਂ ਪ੍ਰੇਰਿਤ ਕਾਂਗਰਸ ਦੀ ਸਰਕਾਰ ਹੈ ਤੁਸੀਂ ਇਹਨਾਂ ਦੇ ਲੀਡਰਾਂ ਦੇ ਬਿਆਨ ਦੇਖੋ ਇਹਨਾਂ ਦਾ ਇੱਕੋ ਮਕਸਦ ਹੈ ਜਿਵੇਂ ਹੁਣੀ ਚਹਿਲ ਸਰ ਲੀਡਰਾਂ ਨੂੰ ਛੱਡੋ ਨਾ ਸਰ ਮੈਂ ਲੀਡਰਾਂ ਦੀ ਗੱਲ ਨਹੀਂ ਕਰ ਰਿਹਾ ਕਲੀਅਰ ਸਾਹਿਬ ਤੁਸੀਂ ਲੀਡਰਾਂ ਦੀ ਗੱਲ ਵਾਰ-ਵਾਰ ਕਰ ਰਹੇ ਹੋ ਨਵੀਂ SIT ਨਵੀਂ SIT ਸਰ ਨਵੀਂ SIT ਸਿਆਸਤ ਤੋਂ ਪ੍ਰੇਰਿਤ ਲੱਗਦੀ ਹੈ ਅਕਾਲੀ ਦਲ ਨੂੰ ਜਾਂ ਨਹੀਂ ਕਲੀਅਰ ਸਾਹਿਬ
ਕਾਂਗਰਸ ਦੀ ਸਰਕਾਰ ਸਿਆਸਤ ਤੋਂ ਪ੍ਰੇਰਿਤ ਹੈ ਤਾਂ ਐਸਆਈਟੀ ਨੂੰ ਚਲਾ ਸਰਕਾਰ ਰਹੀ ਹੈ ਔਰ ਸਿੱਧਾ ਇੱਕੋ ਮਕਸਦ ਹੈ ਕਿ ਕਿਸ ਤਰੀਕੇ ਬਾਦਲ ਪਰਿਵਾਰ ਨੂੰ ਡਿਫੇਮ ਕਰਨਾ ਤੇ ਉਹਦਾ ਸਿਆਸੀ ਲਾਹਾ ਚੱਕਣਾ ਕਲੀਅਰ ਸਾਹਿਬ ਕਲੀਅਰ ਸਾਹਿਬ ਕਲੀਅਰ ਸਾਹਿਬ ਤੁਸੀਂ ਇੱਕ ਮਿੰਟ ਹਾਈ ਕੋਰਟ ਦੀ ਜਜਮੈਂਟ ਦੇ ਵਿੱਚ ਦੋ ਚੀਜ਼ਾਂ ਬੜੀਆਂ ਅਹਿਮ ਨੇ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਦਾ ਗੱਲ ਕਰਨਾ ਸ਼ਲਾਘਾਯੋਗ ਹੈ ਉਹਦੇ ਉੱਤੇ ਮੁੱਖ ਮੰਤਰੀ ਨੂੰ ਬਾਰ ਬਾਰ ਬੁਲਾਉਂਦੇ ਨੇ ਚਹਿਲ ਸਾਹਿਬ ਨੂੰ ਤਿੰਨ ਸਵਾਲ ਨੇ ਕਿ ਪਿਛਲੀ ਅਮਰਿੰਦਰ ਸਿੰਘ ਦੀ ਸਰਕਾਰ 'ਚ ਮਾਨਾ ਵਾਲੀ ਦੋ ਬੰਦੇ ਮਰੇ ਬਰਨਾਲੇ ਮਰੇ ਔਰ ਮੁੱਖ ਮੰਤਰੀ ਨੇ ਆਪਣੀ ਮਹਾਰਾਜਾ 2 ਦੇ ਵਿੱਚ ਲਿਖਿਆ ਕਿ ਮੈਂ 21 ਬੰਦੇ ਕੇਪੀਐਸ ਗਿੱਲ ਕੋਲੇ ਪੇਸ਼ ਕੀਤੇ ਮੈਨੂੰ ਅਫਸੋਸ ਹੈ 21 ਦੇ 21 ਮਾਰਤੇ ਤਾਂ ਮੁੱਖ ਮੰਤਰੀ ਅਮਰਿੰਦਰ ਸਿੰਘ ਦਾ ਤਾਂ ਕਨਫੈਸ਼ਨ ਹੈ ਕੀ ਸਰਕਾਰ ਦਮ ਰੱਖਦੀ ਹੈ ਮੁੱਖ ਮੰਤਰੀ ਤੇ ਪਰਚਾ ਦੇਣ ਦੀ ਠੀਕ ਹਾਂ ਮਿਸਟਰ ਚਹਿਲ ਬੋਲੋ ਫਟਾਫਟ ਹਾਂ ਪਹਿਲਾਂ ਤਾਂ ਮੈਂ ਇਹਨਾਂ ਨੇ ਪਹਿਰਾਵੇ ਦੀ ਗੱਲ ਕੀਤੀ ਜਿਹੜੇ ਇਹਨਾਂ ਅੱਜ ਕੱਲ ਪਰਸੋਂ ਚੌਥੇ ਇਹਨਾਂ ਦੀ ਭਾਈਚਾਰਕ ਆਪਾਂ ਸਰ ਡੀਰੇਲ ਨਾ ਕਰੀਏ ਪਲੀਜ਼ ਤੁਸੀਂ ਗੱਲ ਕੀਤੀ ਉਹਨਾਂ ਨੇ ਜਵਾਬ ਦਿੱਤਾ ਹੁਣ ਗੱਲ ਖਤਮ ਕਰੀਏ ਆਪਾਂ ਪਲੀਜ਼ ਰਾਣਾ ਚਹਿਲ ਉਹਨਾਂ ਦਾ ਵੀ ਕਿਤੇ ਵਾਰੀ ਇਹੀ ਨਾਰਾ ਸੀ ਬਿੰਕੀਆਂ ਲੱਤਾਂ ਟੇਢੀ ਪੱਗ ਭਜਾਉਣੇ ਬਾਦਲ ਤੱਕ ਠੀਕ ਹੈ ਨਾ ਸੋ ਉਹ ਗੱਲਾਂ ਵੀ ਦੇਖ ਲਿਆ ਕਰਨ ਕੈਪਟਨ ਸਾਹਿਬ ਨੇ ਪਹਿਲੀ ਬਹੁਤ ਸੀਟਾਂ ਫਲ ਦੀ ਗੱਲ ਕਰੋ ਚਹਿਲ ਸਾਹਿਬ ਆਪਾਂ ਪੁਆਇੰਟ ਤੇ ਆਈਏ ਮੈਂ ਬੀਐਸਪੀ ਦੇ ਗੱਠਜੋੜ ਵਾਲੀ ਗੱਲ ਵੀ ਕਰ ਲੂੰਗਾ ਸਰ ਸੀਪੀਆਈ ਵਾਲੀ ਵੀ ਕਰ ਲੂੰਗਾ ਸਾਰੀ ਕਰ ਲੂੰਗਾ ਸਰ ਆਮ ਆਦਮੀ ਪਾਰਟੀ ਕਿੱਧਰ ਜਾ ਰਹੀ ਹੈ ਸਰ ਉਹਦੀ ਵੀ ਗੱਲ ਕਰ ਲੂੰਗਾ ਕਾਂਗਰਸ ਦੀ ਵੀ ਕਰ ਲੂੰਗਾ ਆਪਾਂ ਪੁਆਇੰਟ ਤੇ ਰਹੀਏ ਰਾਣਾ ਚਹਿਲ ਪਲੀਜ਼ ਕੀ ਮਾਰਦਾ ਇੱਕ ਮਿੰਟ ਮਿਸਟਰ ਕਲੇਅਰ ਇੱਕ ਮਿੰਟ ਪਲੀਜ਼ ਮਿਸਟਰ ਕਲੇਅਰ ਰਾਣਾ ਚਹਿਲ ਸਵਾਲ ਇਹ ਹੈਗਾ ਕਿ ਤੁਸੀਂ ਇਸ ਪੂਰੇ ਮਾਮਲੇ 'ਚ ਤੁਹਾਡੇ ਕੋਲੇ ਕੀ ਪ੍ਰੂਫ ਹੈਗੇ ਆ ਸਰਕਾਰ ਕੋਲੇ ਕੀ ਪ੍ਰੂਫ ਹੈ ਕਿ ਬਾਦਲ ਸਾਹਿਬ ਨੇ ਉੱਥੇ ਗੱਲ ਕੀਤੀ ਤੇ ਗੱਲ ਕੀ ਕੀਤੀ ਸਵਾਲ ਇਹ ਕਰ ਰਹੇ ਮਿਸਟਰ ਕਲੇਅਰ ਕਿੱਥੇ ਗੱਲ ਕੇਪੀ ਸਾਹਿਬ ਜਿਹੜਾ ਉੱਥੋਂ ਚੀਫ ਮਿਨਿਸਟਰ ਦੀ ਗੱਲ ਹੁੰਦੀ ਰਹੀ ਹੈ ਡੀਜੀਪੀ ਨਾਲ ਜਾਂ ਹੋਰ ਸਾਰੇ ਅਧਿਕਾਰੀਆਂ ਨਾਲ ਉੱਥੇ ਪ੍ਰਸ਼ਾਸਨ ਨਾਲ ਫਰੀਦਕੋਟ ਪ੍ਰਸ਼ਾਸਨ ਨਾਲ ਜਿਹੜੀ ਐਸਆਈਟੀ ਹੈਗੀ ਹੈ ਐਸਆਈਟੀ ਦੇ ਕੋਲੇ ਪਹਿਲਾਂ ਜਿਹੜੇ ਬਿਆਨ ਹੋਏ ਸਾਰੀਆਂ ਗੱਲਾਂ ਹੋਈਆਂ ਉਹ ਜ਼ਾਹਰ ਆ ਉਹ ਵਾਰੀ ਵਾਰੀ ਉਹ ਗੱਲਾਂ ਕਰਨ ਦਾ ਕੋਈ ਫਾਇਦਾ ਹੀ ਨਹੀਂ ਉੱਥੋਂ ਦੇ ਜਿਹੜੇ ਮੰਤਾਰ ਬਰਾੜ ਦੀ ਸਟੇਟਮੈਂਟ ਆ ਜਾਂ ਔਨ ਰਿਕਾਰਡ ਜਿਹੜਾ ਕਾਲਿੰਗ ਡਿਟੇਲਸ ਨਿਕਲੀਆਂ ਉਹ ਚ ਸਾਰਾ ਕੁਝ ਮੈਂਸ਼ਨ ਆ ਹੁਣ ਜਿਹੜਾ ਉੱਥੇ ਆਰਡਰ ਦੇਊਗਾ ਉਹ ਡੀਜੀਪੀ ਦੇਊਗਾ ਕਿਹਦੇ ਕਹਿਣ ਤੇ ਦੇਊਗਾ ਚੀਫ ਮਿਨਿਸਟਰ ਦੇ ਕਹਿਣ ਤੇ ਦੇਊਗਾ ਇਹ ਵੀ ਗੱਲ ਸਭ ਨੂੰ ਸ਼ੋਰ ਆ ਸੋ ਮੈਂ ਤਾਂ ਇਹ ਬੇਨਤੀ ਕਰਦਾ ਕਲੀਅਰ ਸਾਹਿਬ ਤੁਸੀਂ ਸਭ ਤੋਂ ਪਹਿਲਾਂ ਜਿਵੇਂ ਹੁਣ ਪਿੱਛੇ ਜੇ ਟ੍ਰੈਂਡ ਚਲਾ ਰੱਖਿਆ ਸੀਗਾ ਜੀ ਜਿਹਨੇ ਬੇਅਦਬੀ ਦੀ ਸਿਆਸਤ ਕਰਦੇ ਉਹਨਾਂ ਦਾ ਕੱਖ ਨਰੇ ਮੈਂ ਕਹਿੰਦਾ ਜਿਹਨੇ 1.5 ਸਾਲ ਉਹਦੇ ਕੁਝ ਨਹੀਂ ਕੀਤਾ ਉਹਦਾ ਕੱਖ ਵੀ ਨਾ ਰਹੇ ਤੇ ਜੇ ਕਾਂਗਰਸ ਵੀ ਅੱਜ ਸਿਆਸਤ ਕਰੇ ਠੀਕ ਇੱਕ ਮਿੰਟ ਪਲੀਜ਼ ਮਿਸਟਰ ਕਲੇਅਰ ਪਲੀਜ਼ ਰੁਕ ਜਾਓ ਮਿਸਟਰ ਕਲੇਅਰ ਅਸੀਂ 1.5 ਸਾਲ ਕੋਰਟ ਠੀਕ ਹੈ ਮਿਸਟਰ ਕਲੇਅਰ ਪਲੀਜ਼ ਰੁਕ ਜਾਓ ਇਦਾਂ ਨਾ ਕਰਿਆ ਕਰੋ ਮਿਸਟਰ ਕਲੇਅਰ ਇੱਕ ਮਿੰਟ ਰੁਕ ਜਾਓ ਪਲੀਜ਼ ਤੁਹਾਨੂੰ ਬਹੁਤ ਵਕਤ ਦਿੱਤਾ ਮੈਂ ਅਗਰ 4.5 ਸਾਲ ਇੱਕ ਮਿੰਟ ਮਿਸਟਰ ਕਲੇਅਰ ਇਦਾਂ ਨਾ ਕਰੋ ਪਲੀਜ਼ ਇਦਾਂ ਨਾ ਕਰੋ ਮਿੰਦੇ ਬੋਲੋ ਲਾਸਟ ਮਿੰਟ ਤੁਹਾਡਾ ਮੇਰੀ ਬੇਨਤੀ ਇਹ ਹੈ ਕਿ ਇੱਕ ਤਾਂ ਜਿਹੜਾ ਇਹ ਨੈਰੇਟਿਵ ਆ ਨਾ ਕਿ ਕੱਖ ਨਾ ਰਹੇ ਉਹ ਕੱਖ ਨਾ ਰਹੇ ਨੂੰ ਇਕੱਲੇ ਪੋਲੀਟੀਕਲੀ ਡੋਮੇਨ ਦੇ ਵਿੱਚ ਵੇਖ ਰਿਹਾ ਵੀ ਜਿਹੜਾ ਪੋਲੀਟੀਕਲੀ ਰੂਲਿੰਗ ਪਾਰਟੀ ਚੋਂ ਬਾਹਰ ਹੋ ਗਿਆ ਟ੍ਰੈਜਰੀ ਬੈਂਚ ਤੋਂ ਖੱਬੇ ਬੰਨੇ ਚਲਾ ਗਿਆ ਉਹਦਾ ਕੱਖ ਨਾ ਰਹਿਣ ਦੇ ਹੋਰ ਵੀ ਬੜੇ ਮਾਇਨੇ ਨੇ ਔਰ ਦੂਜੀ ਗੱਲ ਮੈਂ ਚਹਿਲ ਸਾਹਿਬ ਮੇਰੇ ਸਤਿਕਾਰਯੋਗ ਭਰਾ ਨੇ ਕਹਿਣਾ ਚਾਹੁੰਦਾ ਕਿ ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸ ਦੋ ਮੁਖਤਲਿਫ ਚੀਜ਼ਾਂ ਨਹੀਂ ਹੈਗੀਆਂ ਤੁਹਾਡੇ ਚੀਫ ਮਿਨਿਸਟਰ ਸਾਹਿਬ ਨੇ ਔਰ ਮੇਰੀ ਗੱਲ ਅੱਗੇ ਵਿੱਚ ਰਹਿ ਗਈ ਸੀ ਕਿ ਉਸੇ ਸੌਂ ਦੇ ਆਧਾਰ ਦੇ ਉੱਤੇ ਸੂਬੇ ਦੇ ਵਿੱਚ ਸਰਕਾਰ ਬਣੀ ਆ ਔਰ ਅਕਾਲੀ ਦਲ ਨੂੰ ਛੱਡ ਦਿਓ ਤੁਸੀਂ ਕਿ ਅਕਾਲੀ ਦਲ ਨੇ 1.5 ਸਾਲ 'ਚ ਕੁਛ ਨਹੀਂ ਕੀਤਾ ਉਹ ਸਾਰੀ ਦੁਨੀਆ ਦੇ ਸਾਹਮਣੇ ਆ ਕਿ ਮੁੱਖ ਮੰਤਰੀ ਸਾਹਿਬ ਹੋਮ ਮਿਨਿਸਟਰ ਸਾਹਿਬ ਨੇ ਕੋਈ ਡੱਕਾ ਭੰਨ ਕੇ ਦੂਰਾ ਨਹੀਂ ਕੀਤਾ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ ਤੁਹਾਡੇ ਕੋਲੇ 4.5 ਸਾਲ ਲੰਘ ਗਏ ਤੇ ਹੁਣ 3 ਮਹੀਨੇ ਹੈਗੇ ਆ ਤੁਸੀਂ ਹੁਣ ਵੀ ਪੂਰਨਾ ਪਾ ਦਿਓ ਸਾਡੇ ਜਿਹੜੇ ਸਾਡੀਆਂ ਸੰਵੇਦਨਾਵਾਂ ਸਾਡੀਆਂ ਭਾਵਨਾਵਾਂ ਪੰਜਾਬ ਦੇ ਲੋਕਾਂ ਦਾ ਜਿਹੜਾ ਇੱਕ ਕਹਿ ਲਓ ਕਿ ਇਮੋਸ਼ਨਲ ਤੁਹਾਨੂੰ ਬੈਕਅਪ ਵੀ ਕਿਤੇ ਨਾ ਕਿਤੇ ਸਿਆਸੀ ਤੌਰ ਤੇ ਵੀ ਮੈਂ ਸਿਆਸੀ ਮੁਖਾਲਫਿਨ ਹੋਣ ਦੇ ਨਾਤੇ ਵੀ ਤੁਹਾਨੂੰ ਇਹ ਮਸ਼ਵਰਾ ਦਿੰਦਾ ਕਿ ਅਗਰ ਤੁਸੀਂ ਇਸ ਜਾਂਚ ਨੂੰ ਸਿਰੇ ਲਾ ਦਿਓ ਔਰ ਕਲੀਅਰ ਸਾਹਿਬ ਦੀ ਗੱਲ ਬਿਲਕੁਲ ਦਰੁਸਤ ਆ ਅਗਰ ਬਾਦਲ ਜ਼ਿੰਮੇਵਾਰ ਨੇ ਤੇ ਬਾਦਲ ਨੂੰ ਅੰਦਰ ਸੁੱਟੋ ਕੋਈ ਹੋਰ ਜ਼ਿੰਮੇਵਾਰ ਹੈ ਤੇ ਉਹਨਾਂ ਨੂੰ ਸੁੱਟੋ ਵਾਈ ਯੂ ਆਰ ਨੋਮੀਨੇਟਿੰਗ ਪੁੱਲਰ ਸਾਹਿਬ ਜਾਂਚ ਸਿਰੇ ਲੱਗਣੀ ਚਾਹੀਦੀ ਪੁੱਲਰ ਸਾਹਿਬ ਆਪਾਂ ਇਹ ਮੰਨ ਕੇ ਚੱਲਦੇ ਹਾਂ ਕਾਂਗਰਸ ਮਾਮਲੇ 'ਚ ਇਨਸਾਫ ਨਾ ਦਵਾ ਸਕੀ ਤਾਂ ਆਮ ਆਦਮੀ ਪਾਰਟੀ ਆਪਦੇ ਮੈਨੀਫੈਸਟੋ 'ਚ ਲਿਖ ਦੂਗੀ ਕਿ ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਨੂੰ ਅਸੀਂ ਅੰਦਰ ਦੇ ਦਾਂਗੇ ਜਦੋਂ ਆਵਾਂਗੇ ਸਰਕਾਰ ਬਣਾ ਕੇ ਇਹ ਲਿਖ ਦੋਗੇ ਤੁਸੀਂ ਮੈਨੀਫੈਸਟੋ 'ਚ ਲਿਖ ਸਕਦੇ ਹੋ ਮੈਂ ਬਿਲਕੁਲ ਅਦਨਾ ਜਿਹਾ ਵਲੰਟੀਅਰ ਆ ਪਾਰਟੀ ਦਾ ਇਹ ਤਾਂ ਲਿਖਿਆ ਜਾਵੇ ਕਿ ਨਾ ਲਿਖਿਆ ਜਾਵੇ ਕਿ ਬਾਦਲ ਪਰਿਵਾਰ ਨੂੰ ਕਿਉਂਕਿ ਉਹ ਤਾਂ ਗੱਲ ਫੇਰ ਹੋਈ ਹੋਗੀ ਵੀ ਜਿਹੜਾ ਵੀ ਹੂਸੋਐਵਰ ਬਿਹਾਈਂਡ ਦੈਟ ਸੈਕਰੀਲੇਜ ਐਂਡ ਬਿਹਾਈਂਡ ਦੈਟ ਫਾਇਰਿੰਗ ਆਫ ਕੋਟਕਪੂਰਾ ਉਹਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਮੈਨੀਫੈਸਟੋ ਦੇ ਵਿੱਚ ਇੱਕ ਨੁਕਤਾ ਜ਼ਰੂਰ ਹੋਵੇ ਚਲੋ ਜਲਦੀ ਤੁਹਾਨੂੰ ਪਤਾ ਲੱਗ ਗਿਆ ਵੀ ਹੁਣ ਲਿਖਣਾ ਕੀ ਚਾਹੀਦਾ ਮੈਨੀਫੈਸਟੋ ਵਿੱਚ ਪ੍ਰਸ਼ ਮਨਜੀਤ ਸਿੰਘ ਲਾਸਟ ਕਮੈਂਟ ਤੁਹਾਡਾ ਚਾਹੀਦਾ ਸਰ ਪ੍ਰਸ਼ ਮਨਜੀਤ ਸਿੰਘ ਸਰ ਇਸ ਮੁੱਦੇ ਤੇ ਇਹਨਾਂ ਸਾਰਿਆਂ ਨੇ ਸਿਆਸਤ ਕੀਤੀ ਹੈ ਲੋਕ ਆ ਜਿਹੜੇ ਅੱਜ ਵੀ ਸਵਾਲ ਕਰਦੇ ਪਏ ਆ ਕਹਿੰਦੇ ਤੁਸੀਂ ਇੰਨੇ ਵਰਿਆਂ ਤੋਂ ਡਿਬੇਟ ਵੀ ਕਰਦੇ ਪਏ ਹੋ ਪੋਲੀਟੀਸ਼ੀਅਨ ਤੋਂ ਸਵਾਲ ਵੀ ਕਰਦੇ ਪਏ ਹੋ ਇਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕਦੀ ਫਿਰ ਸਵਾਲ ਇਹ ਉੱਠਦਾ ਕਿ ਮੀਡੀਆ ਇਸ ਮੁੱਦੇ ਨੂੰ ਜਾਣ ਜਾਣ ਕੇ ਚੁੱਕਦਾ ਸਰਕਾਰ ਦੀ ਲਾਈਨ ਟੋ ਕਰਦਾ ਪਿਆ ਮੀਡੀਆ
फिर मीडिया से यह सवाल भी किए जाते प्रोफेसर मनजीत सिंह, मीडिया सर मुद्दों की भी गल करता पाया, यह जज्बाती मुद्दे की भी गल करता पा प्रोफेसर मनजीत सिंह, मीडिया किहड़े सवाल इन्हों करे हुण यह तय करनगे, सियासतदान तय करनगे? नहीं नहीं तुसी थोड़ा जिहा ज्यादा गुस्सा कर गए हैं, तुहानू तो नहीं ये कहिंदे। उंज कई बारी जिस तरह मीडिया आपां कई किस्म दा मीडिया, मीडिया एक किस्म दा नहीं है, एक प्रो पीपल मीडिया हैगा भावें वह बहुत छोटा हैगा, और कुछ गोदी मीडिया भी हैगा जिहड़ा कोई लोकां दी गल कदी करनी नहीं चाहुंदा, मरोड़ तरोड़ के होर ही कुछ चली जांदा उत्थे। इसलिए मीडिया इन जनरल नहीं कहना चाहिए, जो भी असी कोई दोष लाइए तो थोड़ा क्वालीफाई कर लेना चाहिए कि इस किस्म के मीडिया की असी गल करते। दूसरा मीडिया गल क्यों ना करे भाई, हर बंदा हुण जो कांग्रेस ने अपना इत्थे सारा पिछे वापरोला किया, प्रगट दियां प्रेस कॉन्फ्रेंसा, नवजोत दे ट्वीट, मीटिंगां, सारा कुछ ये खुद ही तो करी जांदे आ। फिर जे मीडिया नहीं गल्लां करूगा तो होर की करूगा, वह तो गल्लां तो करूगा ही ना। पर मैनूं चंगी गल लगी है कि साडे नौजवान वीर राणा चाल उन्होंने कहा कि जिहड़ा जो करना चाहीदा सीगा चीफ मिनिस्टर साहब वो नहीं होया, तो इसलिए मुश्किल वाली गल हैगी है। और मेरा ख्याल तुसी दबाव पा के रखो राणा जी, चीफ मिनिस्टर नूं खुला ना छड़ो, उहदे ते जिहड़ी भी एक लगाम कसी जानी चाहीदी, कुछ दिलियों कसवाई है तुसी, कुछ थोड़ी जी होर इत्थे कसो तां कि काम जिहड़ा जो लोकां दे काम दे वादे कीते सी कुछ ते उहदा अंश हल हो जाए, तां कि जिहड़ी गल बिल्कुल तुहाडी चिंता ठीक है कि लड़ाई दा मैदान भखिया होया, बी एस पी नाल जोड़ के इन्हां ने होर टैंपरेचर वधाता आया है ना, उहदे च कुदरती आ कि तुहाडी भी स्पीड उहदे मैच करनी चाहीदी। कल्ला इह कहना कि कुछ नहीं होगा कुछ नहीं होगा, हाथी जिहड़ा तकड़ी दा पैर पैर रख के अगे लंघ जूगा जां तकड़ी हाथी नूं चुक के तोल दूंगी, इहो जिहियां गल्लां दा बहुता कोई फायदा नहीं होना। तुसी अपने पॉजिटिव एजेंडे दे उत्ते की जो वादे कीते सी उहदे किन्ने क परसेंट डिलीवर कर पाए वह लोगों च लिजाण दी उहदी तैयारी करो। और इहदे च कोई शक नहीं है कि कैप्टन साहब ने ऐतकी निराश किया, और तुसी बिल्कुल सही एक वड्डा तड़ा कांग्रेस का कह रहा कि यह जिहड़ी साडी निराशा साडे लिए दिक्कतां कर रही है, अजे भी टाइम है कुछ ना कुछ किया जाए। प्रसमन जी से एक आखिरी सवाल करना चाहुंदा, बादल की पेशी नाल की होगा, 2022 का एजेंडा तय होगा ज इंसाफ मिलेगा? इंसाफ की तो मैनू सच्ची गल है उन्नी कोई उम्मीद नहीं, जे ए एक ट्रेंड है ना, किवें तुसीं उम्मीद कर लोगे, किवें होगी? पॉलिटिक्स होगी और वड्डे तौर पर होगी, तो उहदी तैयारी हो सकदा किसी ना किसी तरीके जिहड़े एट द बैकअप द माइंड हो भी चुकी हो। चलो बहुत धन्यवाद प्रसन्न जी सिंह, अर्शदीप सिंह कलेर तुहाडा बहुत धन्यवाद, राणा बलजीत सिंह चहल तुहाडा बहुत धन्यवाद, तो मनजिंदर सिंह भुल्लर तुहाडा बहुत धन्यवाद। इस पूरे मुद्दे पर सियासत हो रही है, तो जिहड़ा सवाल इस डिबेट में उठाया मीडिया ट्रायल वाला, मैं उस सवाल नाल किसी हद तक सहमत भी हाँ, वो सहमत इन्ना खां कि जिहड़ा मीडिया इस मुद्दे सिर्फ ट्रायल करता है, इस मुद्दे संजीदगी नहीं समझता, उस मीडिया से सवाल करना लाजमी है, जे तुसी वो सवाल एक्सैप्ट नहीं करोगे तो फिर तुसी तुहाडी भी नलायकी है। पर सवाल यह होना चाहिए कि 2022 लिए सब कुछ तैयार किया जा रहा, मुद्दों की सियासत है जी, मुद्दों तो पासे करने की कोशिश तो नहीं की जा रही, ली तो लाने की कोशिश तो नहीं की जा रही, जे कैप्टन अमरिंदर सिंह की सरकार ने बाकी वादे किए थे उन्होंने वादों का की बनया, उन्होंने मुद्दों जो डिबेट नहीं होगी तो फिर इस मीडिया ट्रायल भी मनिया जाए। कि सवाल यह है कि जे पिछली सरकार ने जो गलतियां की थी, जो हुण वाली सरकार भी यही गलतियां करती पई है, जे हुण वाली सरकार भी इंसाफ दवाउण दे मूड विच नहीं है कि तो फिर सवाल उठने लाजमी है। जे हाई कोर्ट की जजमेंट में कहा गया कि SAT की जिहड़ी रिपोर्ट है जां उहदी जांच है उहदी जानकारी लीक नहीं होनी चाहिए, तो मीडिया नूं भी उन्ना हिस्सा सोच के डिबेट करनी चाहिए है कि कि जानकारी असीं दसनी है तो कि जानकारी नहीं दसनी। बहुत धन्यवाद।